रचा है, प्रबंध रचा है। बलदेव सिंह जी कंग, बलदेव सिंह जी कंग ऐसे लिख के दे सारे टूरनामेंट के जगराज रोकड़ों लिखा के कि टीमां आईया केड़ी जीती हारी जो सब डिटेल। बलदेव सिंह जी कंग उन्होंने बेटे का सम्मान किया जा रहा है। जगराज सिंह जी भलूर मिस्त्री जगराज सिंह जी भलूर तो कृपा करके वह भी सम्मान मंच से तशरीफ लिया। एक मिनट जी पटवारी साहब साइडा दस लिए, टीमां दीआं साइडां दस लिए जी, लाओ नोट करो जी। हरगोबिंदपुरा लंडियां दी टीम जिहड़ी है वह इधर खेडदी है शिपदे वाले पासे जाणी कि टाली वाली साइड खेडदी है, और दूसरे पासे वकीलां वाले दी जिहड़ी टीम है चढ़दे वाले पासे खेडदी है जाणी कि गेट वाले पासे खेडदी है। पहली रेड हरगोबिंदपुरा लंडियां दी तरफों पहला धावा बोलिया होया, एक कन्नी ते कहिंदे वी सोनी वकीलां वाले दा नाल मेरे वीरो सुखा, इधरले पासे जनेत पुरी आमरू दुनिया के महान जिहड़े चार जाफी खड़े है। सतीश कुमार जी अग्रवाल, गुरचरण सिंह जी पंगाली, आ मेरे वीरो सुखा वकीलां वाले दा, सुरजीत सिंह जी गिल, सो जगराज सिंह जी भलूर तो अपना सम्मान चिन्ह जिहड़ा है हासिल कर रहे हैं इस टूरनामेंट दे विच। जिन्हां जिन्हां व्यक्तियों ने योगदान दिता है कृपा करके जिवें जिवें नूं कैप्टन करनैल सिंह जी, सरदार मगर सिंह जी दौल मरहूम उन्होंने वड्डे भराता फरीदकोट तो वह भी कृपा करके तशरीफ लिया। जलौर सिंह स्वर्गवासी जलौर सिंह गिल उन्होंने परिवार वालों को पहुंचे जरूर। नछत्र सिंह जी गिल, नछत्र साहब हाँ जी, दर्शक वीर कह रहे भी आ मैच बहुत वधिया चोटी के खिलाड़ी है, जे तुहाडा हुक्म होवे तो आप दो चार मिनट जिहड़ा कार्रवाई है बंद कर ली, उदू बाद कर लेंगे क्योंकि दर्शक वीर बड़ी दूर दूर तो पुजे है, कह रहे भी आ मैच जिहड़ा पूरा देखने वाला है। लाओ मेरे वीरो बल्ली लंडियां दा कबड्डी दे मैदान दे पौंदा होया रेड सुखा वकीलां वाले दा, कनेडा खेडिया है आल्टो गड्डी दित्ती मेरे वीरो पंज ग्राई दे कबड्डी कप ते इस खिडारी नूं जनेत पुरी आमरू। आ मेरे वीरो कौन है वकीलां वाला पिंड मल दे पिंड दा सुखा, इस समय कहरबान होके जफा लाउण दी पूरी टक्कर दिंदा होया। वाह सोहणिया, भावे कहिंदे सट लगी थोड़ा गैब पिया कबड्डी दे ग्राउंड चों, पर मेरे वीरो अज फिर जिहड़ा सिरे दा जाफी है। आ कहिंदे भी वड्डा वीर हरदयाल हैरी ते सुख दो कबड्डी खेडदे आ, हरदासे की धरती दे साधु सिंह बरार दे पुत दी कबड्डी आपां तकांगे जिथे कहिंदे साधु ने तगड़ी कबड्डी खेडी है, दोनों वीरां ने आले दर्जे की कबड्डी खेडी है। सुख हरदासे की धरती का कबड्डी के मैदान बेहतरीन अंक जोड़ता होया अपनी टीम के लिए। सिखी कहम है अंग्रेज नाम है इस कबड्डी के खिलाड़ी का, लंडिया की धरती का तार का पेंडू इस समय कबड्डी के मैदान पाँदा होया कबड्डी, कि जिहड़ी जमीन दे विच हुंदी है सिल पूरी उस जमीन दे विच हुंदी है फसल ढेर पैदा, गिदड़ी जन्म दिंदी है गिदड़ां नूं, घर शेर नहीं आ सकदी शेर पैदा, जिहड़े मापिआं दी कीती हुंदी है तपस्या उन्हां दे घर हुंदे ने पुत प्लेयर पैदा, उन्हां दे घर हुंदे ने पुत प्लेयर पैदा। कमाल कर दित्ती गभरूआ, आले दर्जे का जफा ला दिता है, और नंबर वकीलां वाले की टीम दे हिस्से जुड़दा होया। हांजी साढ़े कैशियर हरविंदर सिंह जी धालीवाल, उस स्टेज से रिपोर्ट करना हरविंदर सिंह जी कैशियर धालीवाल। पां भी नौजवान अगली कबड्डी आ गभरू, जद मेरे वीरो कनेडा के मैदान बहुत तकड़ा खेडिया, इंग्लैंड के मैदान धुम पाई इस कबड्डी के खिलाड़ी ने, जॉर्ज बरार की टीम के वलों, आ मेरे वीरो प्रिंस जॉर्ज की टीम के वलों, कनेडा इंग्लैंड के मैदान धुम पाने वाला पढ़ाने की धरती का जगमीत सोहना ते सुनखा बारा है साऊ रज के शरीफ यारो, पढ़ाने का जगमीत है यारा दा यार है यारा दा यार। लो मेरे वीरो कबड्डी इस समय फिर देखांगे पैंदी हुई मैदान दे विच चार जाफी चोटी दे, हुण पता लगना भी वकीलां वाले सुखे ने किन्नी सेहत कमाई है। जनेतपुरी अमरू ने कहिंदे बगीचे ना कहर कीता है, लो हुण देखांगे। लो आ गया नंबर लैके तावी, नंबर जुड़ गया अपनी टीम दे लई। पावी सुख हरदासे की धरती का कबड्डी के मैदान कहते दोनों वीर की ठुक है, एक हरदयाल हैरी एक हरदासे की धरती का सुख। पहला कहते बहादुर हरदासे का तकड़ी कबड्डी खेडिया जवानी के पहरे के बहादुर की कबड्डी आम कई बंद ने देखा होना है। लाओ आ गभरू गजण वाले का गोलू ग्रिप टुट के पिया, पर नंबर मेरे वीर तावी का नंबर हरदासे के सुख का। हाँ जी हरजीत सिंह जी साढ़े प्रधान साहब
ਆਇਆ ਜੋ ਮਾੜਾ ਜਿਹਾ ਪੈਸੇ ਟੁੱਟੇ ਲੈਣੇ ਥੋਥੋਂ ਲਓ ਬੱਲੀ ਲੰਡਿਆਂ ਵਾਲਾ ਇਸ ਸਮੇਂ ਹਲਕਾ ਟੱਚ ਕਰਕੇ ਵਾਪਸ ਮੁੜਿਆ ਔਰ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ ਪੜਾਣੇ ਦਾ ਜਗਮੀਤ ਗੋਰਾ ਨਸ਼ੋਰਾ ਰੰਗ ਗੋਰਾ ਰੰਗ ਨਾ ਵੀ ਪੱਗ ਮੇਰਾ ਦਿਲ ਲੈ ਗਿਆ ਠੱਗ ਉਹਦਾ ਮੁੱਖ ਮੈਨੂੰ ਸਜਰੀ ਸਵੇਰ ਲੱਗਦਾ ਆਹ ਮੁੰਡਾ ਮੈਨੂੰ ਕੌਡੀ ਦਾ ਪਲੇਅਰ ਲੱਗਦਾ ਆਹ ਮੁੰਡਾ ਮੈਨੂੰ ਕੌਡੀ ਦਾ ਪਲੇਅਰ ਲੱਗਦਾ ਗੁਰਸ਼ਰਨ ਸਿੰਘ ਸਿੰਘ ਸਰਦਾਰ ਨੂੰ ਹੱਥ ਲਾ ਕੇ ਵਾਪਸ ਮੁੜਿਆ ਜਗਮੀਤ ਪੁਰਾਣੇ ਦਾ ਅਗਲੀ ਰੇਡ ਮੇਰੇ ਵੀਰਿਓ ਸਿੰਘ ਸਰਦਾਰ ਦੀ ਸਿੱਖੀ ਕਾਇਮ ਹੈ ਚਾਰ ਪੁੱਤ ਬਾਰੇ ਜਿੱਥੇ ਕਹਿੰਦੇ ਵੀ ਕਲਗੀਆਂ ਵਾਲੇ ਪਾਤਸ਼ਾਹ ਦੀ ਗੱਲ ਚੱਲਦੀ ਹੈ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਗੱਲ ਚੱਲਦੀ ਹੈ ਸਿੱਖੀ ਕਾਇਮ ਹੈ ਕਬੱਡੀ ਕਾਇਮ ਹੈ ਲਾ ਮੇਰੇ ਵੀਰਿਓ ਇੱਥੇ ਭਗਤ ਸਰਾਭੇ ਵਰਗੇ ਜਾਨਾਂ ਵਾਰ ਗਏ ਇੱਥੇ ਭਗਤ ਸਰਾਭੇ ਵਰਗੇ ਜਾਨਾਂ ਵਾਰ ਗਏ ਪਰਿਵਾਰ ਵਾਰ ਗਏ ਸਾਡੇ ਤੋਂ ਕਦੇ ਉਹਨਾਂ ਬਾਰੇ ਵੀ ਸੋਚੋ ਪੁੱਤ ਇੱਕ ਮਰਵਾਉਣਾ ਔਖਾ ਹੈ ਜੋ ਚਾਰ ਵਾਰ ਗਏ ਸਾਡੇ ਤੋਂ ਕਦੇ ਉਹਨਾਂ ਬਾਰੇ ਵੀ ਸੋਚੋ ਪੁੱਤ ਇੱਕ ਮਰਵਾਉਣਾ ਔਖਾ ਹੈ ਜੋ ਚਾਰ ਵਾਰ ਗਏ ਸਾਡੇ ਤੋਂ ਕਦੇ ਉਹਨਾਂ ਬਾਰੇ ਵੀ ਸੋਚੋ ਸਿੱਖ ਇਤਿਹਾਸ ਔਰ ਨਾਲ ਨਾਲ ਕਬੱਡੀ ਮੇਰੇ ਵੀਰੋ ਵਿਰਸੇ ਦੇ ਵਿੱਚ ਮਿਲੀ ਹੈ ਹਰਦਾਸੇ ਦੀ ਧਰਤੀ ਦਾ ਸੁੱਖ ਕਬੱਡੀ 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 ਕਰਦਾ ਹੋਇਆ ਔਰ ਵਾਪਸ ਮੁੜਿਆ ਨੰਬਰ ਜੋੜ ਦਿੱਤਾ ਆਪਣੀ ਟੀਮ ਦੇ ਲਈ ਪੀਣ ਵਾਲਾ ਪਾਣੀ ਹਾਂਜੀ ਸਾਡੇ ਕਲੱਬ ਕੈਸ਼ੀਅਰ ਹਰਵਿੰਦਰ ਸਿੰਘ ਧਾਲੀਵਾਲ ਉਹ ਸਾਨੂੰ ਸਟੇਜ ਤੇ ਰਿਪੋਰਟ ਕਰਨ ਹਰਵਿੰਦਰ ਸਿੰਘ ਜੀ ਧਾਲੀਵਾਲ ਕੈਸ਼ੀਅਰ ਹੈਲੋ ਪੈਪਸੀ ਦਾ ਫੀਲਡ ਸਟਾਫ ਹੈ ਬਲਵਿੰਦਰ ਸਿੰਘ ਜੀ ਭੱਲੋਂ ਅਮਨਦੀਪ ਸਿੰਘ ਜੀ ਘਣੂਪੁਰ ਔਰ ਸੁਖਵਿੰਦਰ ਸਿੰਘ ਢਿੱਲੋਂ ਕੋਟ ਖਾਲਸਾ ਅੰਮ੍ਰਿਤਸਰ ਤੋਂ ਜੋ ਪੈਪਸੀ ਕੋਕਾ ਕੋਲਾ ਦਾ ਜਿਨ੍ਹਾਂ ਨੇ 3 ਦਿਨ ਇੱਥੇ ਸੇਵਾ ਦਿੱਤੀ ਹੈ ਇਹਨਾਂ ਨੂੰ ਵੀ ਬੇਨਤੀ ਕਿਰਪਾ ਕਰਕੇ ਇਹ ਵੀ ਰੈਡੀ ਰਹਿਣ ਹੁਣ ਜਦੋਂ ਅਸੀਂ ਸਨਮਾਨ ਸਮਾਰੋਹ ਸ਼ੁਰੂ ਕਰਾਂਗੇ ਇਹਨਾਂ ਸ਼ਖਸੀਅਤਾਂ ਨੂੰ ਵੀ ਅਸੀਂ ਇੱਥੇ ਸਨਮਾਨ ਚੰਨ ਦੇਵਾਂਗੇ ਤੇ ਫੁੱਟਬਾਲ ਸਾਹਿਬਾਨ ਦੇ ਫੁੱਟਬਾਲ ਦੇ ਜਿੰਨੇ ਵੀ ਰੈਫਰੀ ਸਾਹਿਬਾਨ ਇੱਥੇ ਪਹੁੰਚੇ ਹੈ ਉਹਨਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਉਹ ਵੀ ਕਿਰਪਾ ਕਰਕੇ 5-4 ਮਿੰਟ ਦੇ ਅੰਦਰ ਜਦੋਂ ਮੈਚ ਤੋਂ ਬਾਅਦ ਤੁਰੰਤ ਅਸੀਂ ਇਹ ਕਾਰਵਾਈ ਬਹੁਤ ਬਹੁਤ ਧੰਨਵਾਦ ਨਿਰਮਲ ਪਟਵਾਰੀ ਜੀ ਲਾ ਮੇਰੇ ਵੀਰੋ ਇਸ ਸਮੇਂ ਆਪਾਂ ਦੇਖਾਂਗੇ ਵੀ ਕਬੱਡੀ ਦਾ ਮੈਚ ਜਿਹੜਾ ਪੂਰਾ ਵਧੀਆ ਖੇਡਿਆ ਜਾ ਰਿਹਾ ਹਰਗੋਬਿੰਦਪੁਰਾ ਲੰਡਿਆਂ ਦੀ ਤਰਫੋਂ ਬੱਲੀ ਨਾਂ ਦੇ ਨਾਲ ਜਾਣਿਆ ਜਾਂਦਾ ਆਹ ਕਬੱਡੀ ਦਾ ਖਿਡਾਰੀ ਜਿਹੜਾ ਇਸ ਸਮੇਂ ਕਬੱਡੀ ਦੇ ਮੈਦਾਨ ਦੇ ਵਿੱਚ ਰੇਡ ਪਾਉਂਦਾ ਹੋਇਆ ਚਾਰ ਜਾਫੀ ਹੁਣ ਦੇਖਾਂਗੇ ਵੀ ਵਕੀਲਾਂ ਵਾਲੇ ਗੱਭਰੂ ਨੇ ਖੁੱਚ ਭਰੀ ਹੈ ਸਿਆਣੇ ਬੰਦੇ ਕਹਿੰਦੇ ਆ ਖੁੱਚ ਭਰਨੀ ਕਬੱਡੀ ਵਿੱਚ ਲਾਉਣੀ ਔਖੀ ਹੁੰਦੀ ਧਾਕ ਮਿੱਤਰੋ ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਖਾ ਕੇ ਖੁਰਾਕ ਮਿੱਤਰੋ ਵਕੀਲਾਂ ਵਾਲਾ ਜੇਤੂ ਹੈ ਜੀ ਨੋਟ ਕਰੋ ਜੀ ਵਕੀਲਾਂ ਵਾਲੇ ਦੀ ਟੀਮ ਨੇ ਇਹ ਜਿਹੜਾ ਮੁਕਾਬਲਾ ਜਿੱਤ ਲਿਆ ਆਓ ਜੀ ਅਗਲੀਆਂ ਦੋਨੇ ਟੀਮਾਂ ਦਲਜੀਤ ਸਿੰਘ ਕੱਕਾ ਗੁਰਲਾਭ ਕਲਸੀ ਸਾਹਿਬ ਸਿੰਘ ਜੀ ਬਰਾੜ ਮਹਿੰਦਰ ਸਿੰਘ ਜੀ ਬਰਾੜ ਗੁਰਚਰਨ ਸਿੰਘ ਧਾਲੀਵਾਲ ਜਲੌਰ ਸਿੰਘ ਜੀ ਪੰਚ ਮਹਿੰਦਰ ਸਿੰਘ ਗਿੱਲ ਬਲਵੀਰ ਸਿੰਘ ਸਾਬਕਾ ਸਰਪੰਚ ਸਵਰਗਵਾਸੀ ਬੰਤਾ ਸਿੰਘ ਬਰਾੜ ਸਵਰਗਵਾਸੀ ਮੱਘਰ ਸਿੰਘ ਜੀ ਦਿਓਲ ਸਾਬਕਾ ਕਲੱਬ ਕੈਸ਼ੀਅਰ ਇਹਨਾਂ ਦੇ ਪਰਿਵਾਰ ਵੱਲੋਂ ਸਵਰਗਵਾਸੀ ਸੂਰਤ ਇਹ ਤਾਂ ਹੋ ਗਿਆ ਹਰਚਰਨ ਸਿੰਘ ਜੀ ਗਿੱਲ ਬਾਬਾ ਲਛਮਣ ਸਿੰਘ ਜੀ ਬਰਾੜ ਕੇਵਲ ਸਿੰਘ ਕੁੱਕਾ ਗੁਰਨਾਮ ਸਿੰਘ ਜੀ ਸਰਪੰਚ ਅਜੈਬ ਸਿੰਘ ਜੀ ਗਿੱਲ ਜਸਪ੍ਰੀਤ ਸਿੰਘ ਗਿੱਲ ਨਵਕਿਰਨ ਸਿੰਘ ਪਟਵਾਰੀ ਮਨਪ੍ਰੀਤ ਸਿੰਘ ਇਟਲੀ ਮੇਜਰ ਸਿੰਘ ਗਿੱਲ ਮੇਜਰ ਸਿੰਘ ਗਿੱਲ ਤਾਂ ਹੋ ਗਿਆ ਇਹ ਕਿਰਪਾ ਕਰਕੇ ਮੰਚ ਦੇ ਨੇੜੇ ਰਹਿਣ ਤਿਆਰ ਰਹਿਣ ਅਸੀਂ ਜਦੋਂ ਅਨਾਊਂਸ ਕਰਾਂਗੇ ਤੁਰੰਤ ਆਪਾਂ ਟਾਈਮ ਦੀ ਬੱਚਤ ਕਰਾਂਗੇ ਅੱਗੇ ਬੋਲ ਫਾਈਨਲ ਮੈਚ ਕਬੱਡੀ ਦਾ ਹੋਣ ਲੱਗਾ ਦਰਸ਼ਕ ਵੀਰੋ ਸਾਹ ਰੋਕ ਕੇ ਦੇਖਣ ਵਾਲਾ ਮੈਚ ਹੈ ਇੱਕ ਪਾਸੇ ਮੇਜ਼ਬਾਨ ਪਿੰਡ ਦੀ ਟੀਮ ਹੈ ਜੀ ਪਟਵਾਰੀ ਸਾਹਿਬ ਆਹ ਫਾਈਨਲ ਮੈਚ ਜਿਹੜਾ ਦੇਖਣ ਵਾਲਾ ਹੈ ਕਬੱਡੀ 65 ਕਿਲੋ ਭਾਰ ਦੀਆਂ ਦੋਨੇ ਟੀਮਾਂ ਤੁਹਾਡੇ ਪਿੰਡ ਦੀ ਟੀਮ ਨੇ ਬੜਾ ਸੰਘਰਸ਼ ਕੀਤਾ ਹੈ ਔਰ ਸੰਘਰਸ਼ ਤੋਂ ਬਾਅਦ ਹੁਣ ਜਿਹੜਾ ਪਹਿਲੇ ਜਾਂ ਦੂਜੇ ਨੰਬਰ ਦੀ ਗੱਲ ਹੋਣੀ ਹੈ ਹੈਲੋ ਹਾਂਜੀ ਨੂੰ ਬੇਨਤੀ ਹੈ
ਕਿ ਰੈਫਰੀ ਸਾਹਿਬਾਨ ਦਾ ਜੋ ਸਨਮਾਨ ਚਿੰਨ ਹੈ ਕਿਰਪਾ ਕਰਕੇ ਇੱਥੇ ਮੰਚ ਤੇ ਆ ਜਾਣ, ਆਪਾਂ ਫਾਈਨਲ ਕਰੀਏ, ਟਾਈਮ ਹੈਗਾ 5 ਮਿੰਟ ਆਪਣੇ ਕੋਲ 4। ਸੋ ਮੈਂ ਬੇਨਤੀ ਕਰਨ ਲੱਗਾ ਪੈਪਸੀ ਦਾ ਫੀਲਡ ਸਟਾਫ ਬਲਵਿੰਦਰ ਸਿੰਘ ਜੀ ਭੱਲੋਂ ਕਿਰਪਾ ਕਰਕੇ ਸਾਡੇ ਕੋਲੇ ਸਨਮਾਨ ਮੰਚ ਤੇ ਪਹੁੰਚਣ, ਅਮਨਦੀਪ ਸਿੰਘ ਜੀ ਘਣਪੁਰ ਉਹ ਵੀ ਪਹੁੰਚਣ, ਸੁਖਵਿੰਦਰ ਸਿੰਘ ਜੀ ਢਿੱਲੋਂ ਵਾਰੀ ਵਾਰੀ ਸਰ ਕੋਟ ਖਾਲਸਾ ਇਹ ਵੀ ਸਾਡੇ ਕੋਲੇ ਪਹੁੰਚਣ, ਪੈਪਸੀ ਦਾ ਫੀਲਡ ਸਟਾਫ ਇਹਨਾਂ ਨੂੰ ਬੇਨਤੀ ਹੈ। ਇਸ ਤੋਂ ਅੱਗੇ ਰਾਜਵਿੰਦਰ ਸਿੰਘ ਜੀ ਪੰਜਾਬ ਪੁਲਿਸ ਤੋਂ ਕੋਚ ਮੀਆਂ ਵੰਡ ਅਕੈਡਮੀ ਅਤੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਪ੍ਰਧਾਨ ਖਾਲਸਾ ਸਕੂਲ ਕੋਚ ਅੰਮ੍ਰਿਤਸਰ, ਮਨਵਿੰਦਰ ਸਿੰਘ ਜੀ ਕੋਚ ਸੈਕਟਰੀ ਖਾਲਸਾ ਕਲੱਬ ਅੰਮ੍ਰਿਤਸਰ, ਇਹਨਾਂ ਮਹਾਨ ਸ਼ਖਸੀਅਤਾਂ ਨੂੰ ਵੀ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿਰਪਾ ਕਰਕੇ ਸਨਮਾਨ ਮੰਚ ਤੇ ਤਸ਼ਰੀਫ ਲਿਆਉਣ, ਤਾਂ ਜੋ ਅਸੀਂ ਇਸ ਖੇਡ ਮੇਲੇ ਦੀ ਮਿੱਠੀ ਮਿੱਠੀ ਯਾਦ ਜੋ ਟਰਾਫੀ ਹੈ ਦੇ ਸਕੀਏ। ਅਮਰਜੀਤ ਅਮਰਵੀਰ ਸਿੰਘ ਜੀ ਗੁਮਟਾਲੀਆ ਪੰਜਾਬ ਫਰੰਟੀਅਰ BSF, ਇਹਨਾਂ ਨੂੰ ਵੀ ਬੇਨਤੀ ਹੈ ਪਹੁੰਚਣ। ਭੁਪਿੰਦਰ ਸਿੰਘ ਜੀ ਲੂਸੀ DAV ਕੋਚ ਅੰਮ੍ਰਿਤਸਰ, ਅਮਰਤਪਾਲ ਸਿੰਘ ਮਾਣਾ ਨੈਸ਼ਨਲ ਪਲੇਅਰ ਇਹ ਵੀ ਇੱਥੇ ਪਹੁੰਚਣ, ਟੋਨੀ ਪੰਜਾਬ ਰਾਜ ਬਿਜਲੀ ਬੋਰਡ ਬੇਨਤੀ ਪਹੁੰਚਣ। ਹਾਂਜੀ ਸਾਡੇ ਸਰਪੰਚ ਵੱਲੋਂ ਬੇਨਤੀ ਆ ਕਿ ਸਟੇਡੀਅਮ ਦੇ ਗੇਟ 'ਚ ਜੋ ਵੀ ਗੱਡੀ ਖੜੀ ਆ, ਇੱਕ ਇੰਡੀਕਾ ਗੱਡੀ ਖੜੀ ਆ, ਇੱਕ ਬਲੈਰੋ ਖੜੀ ਆ, ਜੈਦੀ ਗੱਡੀ ਹੈਗੀ ਆ, ਉਹ ਬਾਹਰ ਕੱਢ ਲਓ ਜੀ। ਇੰਡੀਕਾ ਗੱਡੀ ਖੜੀ ਆ, ਜੈਦੀ ਗੱਡੀ ਖੜੀ ਆ, ਉਹ ਇੰਡੀਕਾ ਗੱਡੀ ਆ ਵੀ ਬਾਹਰ ਕੱਢ ਲਓ ਜੀ। ਸੋ ਗ੍ਰਾਮ ਪੰਚਾਇਤ ਨੂੰ ਵੀ ਬੇਨਤੀ ਕਰਾਂਗੇ ਕਿਰਪਾ ਕਰਕੇ ਇੱਥੇ ਮੰਚ ਤੇ ਆਉਣਗੇ, ਸਰਪੰਚ ਸਾਹਿਬ ਨੂੰ ਵੀ ਬੇਨਤੀ ਹੈ, ਪੂਰੀ ਗ੍ਰਾਮ ਪੰਚਾਇਤ, ਤਾਂ ਜੋ ਆਪਾਂ ਸਨਮਾਨ ਇਸ ਟਾਈਮ ਨੂੰ ਵਕਤ ਨੂੰ ਵਰਤ ਸਕੀਏ। ਸਾਡੀ ਹੱਥ ਜੋੜ ਕੇ ਬੇਨਤੀ ਹੈ ਸਮੁੱਚੀ ਗ੍ਰਾਮ ਪੰਚਾਇਤ, ਧਰਮਲ ਸਿੰਘ ਜੀ ਬਰਾੜ ਪੱਤੋ ਵਾਲੇ ਉਹ ਵੀ ਉਹਨਾਂ ਨਾਲ ਐਸਕੌਟ ਕਰਕੇ ਇੱਥੇ ਲੈ ਕੇ ਆਉਣਗੇ, ਤਾਂ ਜੋ ਪੰਜ ਚਾਰ ਜੋ ਸਨਮਾਨ ਆ ਆਪਾਂ ਮੈਚ ਲੱਗੋ ਬਈ ਮੇਰਾ ਹੁਣ ਤੋਂ ਪਹਿਲਾਂ ਆਪਾਂ ਮੈਚ ਲੱਗੂ ਸਾਰੇ ਕੰਮ ਜਿਹੜੇ ਨਿਪਟਾਈਏ। ਸੌ ਲੱਗੇ ਬਸ ਕਾਲੀ ਹੋਰ ਸੌ ਬਾਬਾ ਛੱਡਦੇ ਹਾਂ ਸੌ। ਬੱਦਾ ਹੋਰ ਤੇ ਚੰਦਰ ਦੇ ਵਿੱਚੋਂ ਕਿਹੜੀ ਟੀਮ ਜਿੱਤੂ ਆ ਜੀ? ਚੰਦਰ ਜੇਤੂ ਸੀ ਜੀ, ਚੰਦਰ ਜੇਤੂ ਸੀ ਦੱਦਾ ਹੂਰ ਤੇ ਚੰਦਰ ਦੇ ਵਿੱਚੋਂ ਚੰਦਰ ਜੇਤੂ ਆ ਜੀ। ਹਾਂਜੀ ਚੰਦਰ ਜੇਤੂ ਰਹੀ ਹੈ, ਠੀਕ ਹੈ ਜੀ। ਲਾ ਹੁਣ ਮੇਰੀ ਬੇਨਤੀ ਆ ਵੀ ਮੈਕ ਜਿਹੜੇ ਨੇ ਸਾਰੇ ਕਿਰਪਾ ਕਰਕੇ ਬੰਦ ਕੀਤੇ ਜਾਣ, ਕਿਉਂਕਿ ਹੁਣ ਦਰਸ਼ਕ ਵੀਰ ਤੇ ਪ੍ਰਬੰਧਕ ਵੀਰ ਵੀ ਕਹਿੰਦੇ ਵੀ ਅਸੀਂ ਵੀ ਬਾਹਰ ਹੋ ਕੇ ਮੈਚ ਦੇਖਣਾ ਹੈ। ਫਾਈਨਲ ਮੁਕਾਬਲਾ ਜਿਹੜਾ ਮੇਰੇ ਵੀਰਿਓ ਇਸ ਤੋਂ ਬਾਅਦ ਖੇਡਿਆ ਜਾਣਾ ਹੈ, ਜਿਹੜੀਆਂ ਕਾਰਵਾਈਆਂ ਨੇ ਭਾਵੇਂ ਇਸ ਮੈਚ ਤੋਂ ਆਪਾਂ ਸ਼ੁਰੂ ਕਰਾ ਕੇ ਕਰ ਲਈਏ, ਨਹੀਂ ਤਾਂ ਆਪਾਂ ਜਿਹੜਾ ਫਾਈਨਲ ਮੈਚ ਕਰਾ ਕੇ ਬਾਅਦ ਦੇ ਵਿੱਚ ਇਨਾਮਾਂ ਦੀ ਨਾਲ ਨਾਲ ਤੁਹਾਡੀ ਵੀ ਬਹੁਤ ਜ਼ਿੰਮੇਵਾਰੀ ਹੈ, ਕਿਉਂਕਿ ਤੁਸੀਂ ਵੀ ਜਿਹੜੀਆਂ ਜ਼ਿੰਮੇਵਾਰੀਆਂ ਸਾਡੀ ਕਬੱਡੀ ਪ੍ਰਬੰਧਕ ਮੈਂਬਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਸਿਰਫ ਖਿਡਾਰੀ ਹੀ ਰਹਿਣ, ਬਾਕੀ ਜੋ ਵੀ ਹਨ ਉਹ ਗਰਾਊਂਡ ਤੋਂ ਬਾਹਰ ਆ ਜਾਣ ਜੀ। ਲਓ ਆਹ ਜਿਹੜਾ ਮੁਕਾਬਲਾ ਸ਼ੁਰੂ ਹੋ ਚੁੱਕਿਆ ਹੈ, ਇਸ ਸਮੇਂ ਕਹਿੰਦੇ ਵੀ ਕਬੱਡੀ ਓਪਨ ਦਾ ਮੁਕਾਬਲਾ ਮੇਰੇ ਵੀਰੋ ਸ਼ੁਰੂ ਹੋ ਚੁੱਕਿਆ ਹੈ। ਸਾਈਡਾਂ ਕਰੋ ਜੀ ਨੋਟ, ਇੱਧਰ ਭਗਤੇ ਭਾਈ ਦੀ ਜਿਹੜੀ ਟੀਮ ਹੈ ਉਹ ਟੀਮ ਇੱਧਰ ਖੇਡਦੀ ਹੈ ਟਾਹਲੀ ਵਾਲੇ ਪਾਸੇ, ਜਾਣੀ ਕਿ ਸ਼ਿਪ ਦੇ ਵਾਲੇ ਪਾਸੇ ਭਗਤੇ ਭਾਈ ਦੀ ਟੀਮ ਖੇਡਦੀ ਹੈ, ਇੱਧਰ ਚੜ੍ਹਦੇ ਵਾਲੇ ਪਾਸੇ ਜਿਹੜੀ ਟੀਮ ਜੈਤੋ ਦੀ ਖੇਡਦੀ ਹੈ। ਦੋਨੇ ਟੀਮਾਂ ਕਹਿੰਦੇ ਵੀ ਬਠਿੰਡੇ ਜ਼ਿਲ੍ਹੇ ਦੀਆਂ ਟੀਮਾਂ ਹੈ। ਔਰ ਮੇਰੇ ਵੀਰੋ ਪਹਿਲੀ ਕਬੱਡੀ ਇੱਧਰਲੇ ਪਾਸੇ ਜੈਤੋ ਦੀ ਧਰਤੀ ਦਾ ਮਨੀ ਪਾ ਕੇ ਵਾਪਸ ਮੁੜਿਆ ਹੈ। ਔਰ ਨੰਬਰ ਸਪਰੇ ਮੂਵ ਸਪਰੇ ਕਬੱਡੀ ਦੇ ਗਰਾਊਂਡ 'ਚ ਭੇਜੀ ਜਾਵੇ ਜੀ ਮੂਵ ਸਪਰੇ। ਪੱਪੀ ਜੈਤੋ ਵਾਲਾ ਟਰਾਈ ਕਰਦਾ ਹੋਇਆ ਦੁਨੀਆ ਦਾ ਮਹਾਨ ਖਿਡਾਰੀ ਹੈ, ਬੜੀ ਸੋਹਣੀ ਕਬੱਡੀ ਖੇਡਦਾ ਪ੍ਰੀਤ ਦਿਦਾਰੇ ਆਣੇ ਦਾ, ਬੜੀ ਸੋਹਣੀ ਕਬੱਡੀ ਖੇਡਦਾ ਪ੍ਰੀਤ ਦਿਦਾਰੇ ਆਣੇ ਦਾ। ਇਹ ਤਾਂ ਹੋਰ ਨਹੀਂ ਯਾਰ, ਉਹ ਤਾਂ ਜਿੰਦਰ ਹੈ ਭਾਣੇ ਦਾ, ਇਹ ਤਾਂ ਹੋਰ ਨਹੀਂ ਯਾਰ, ਇਹ ਤਾਂ ਜਿੰਦਰ ਹੈ ਭਾਣੇ ਦਾ। ਭਾਣੇ ਦੀ ਧਰਤੀ ਦਾ ਸੇਵਕ ਵੀ ਤਕੜਾ ਕਬੱਡੀ ਦਾ ਖਿਡਾਰੀ ਹੈ। ਲਓ ਜਿੰਦਰ ਭਾਣੇ ਦੀ ਧਰਤੀ ਦਾ ਕੈਨੇਡਾ ਦੇ ਮੈਦਾਨਾਂ 'ਚ ਇਸ ਖਿਡਾਰੀ ਨੇ ਸੋਹਣੀ ਦਿੱਖ ਦਿਖਾਈ ਹੈ, ਸੋਹਣੀ ਖੇਡ ਦਿਖਾਈ ਹੈ। ਲਓ ਉਧਰਲੇ ਪਾਸੇ ਕਹਿੰਦੇ ਵੀ ਕੇਵਲ ਭਾਊ ਭਗਤੇ ਵਾਲਾ ਉਹ ਵੀ ਮੇਰੇ ਵੀਰੋ ਆਪਣੇ ਖਿਡਾਰੀਆਂ ਨੂੰ ਲੈ ਕੇ ਪੁੱਜਾ ਹੋਇਆ, ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਾਂਗੇ। ਨੰਬਰ ਭਾਣੇ ਵਾਲਾ ਜਿੰਦਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਬਾਦ ਗੱਭਰੂ ਆ ਗਈ ਕਬੱਡੀ ਪਾਉਣ ਦੇ ਲਈ, ਬੱਬੂ ਬੱਬੂ ਨੂੰ ਬੇਨਤੀ ਹੈ ਕਿ ਉਹਦਾ ਸਨਮਾਨ ਕਰਨਾ ਇੱਥੇ, ਹਾਂ ਮੁੜ ਕੇ ਹਨੇਰਾ ਹੋ ਜਾਣਾ, ਅਸੀਂ ਲੋਕਾਂ ਨੂੰ ਵਿਖਾਉਣਾ ਚਾਹੁੰਦੇ ਹਾਂ ਵੀ ਸਾਡਾ ਆਹ ਮੈਂਬਰ ਹੈ ਜਿਹਨੇ ਪੂਰੀ ਧਿਆਨਦਾਰੀ ਨਾਲ ਕੰਮ ਕੀਤਾ ਕਲੱਬ 'ਚ।
ਹਰਜੀਤ ਸਿੰਘ ਬੱਬੂ ਨੂੰ ਬੇਨਤੀ ਕਿਰਪਾ ਕਰਕੇ ਬਾਕੀ ਕੰਮ ਬਾਅਦ ਚ ਕਰੇ। ਚੱਲ ਵੀ ਮਨੀ ਜੈਤੋ ਦੀ ਧਰਤੀ ਕਹਿੰਦੇ ਜੈਤੋ ਮੋਰਚਿਆਂ ਦੀ ਧਰਤੀ ਹੈ ਲਾ ਮੇਰੇ ਵੀਰੇ ਉਹ ਇਸ ਸਮੇਂ ਜੈਤੋ ਵਾਲਾ ਮਨੀ ਕਬੱਡੀ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ ਜਿਵੇਂ ਪੰਛੀ ਭਰਦੇ ਨੇ ਅਡਾਰੀ ਅਸਮਾਨਾਂ ਦੇ ਵਿੱਚ ਇਵੇਂ ਖਿਡਾਰੀ ਅਡਾਰੀ ਭਰਦੇ ਨੇ ਮੈਦਾਨਾਂ ਦੇ ਵਿੱਚ ਮੈਦਾਨਾਂ ਦੇ ਵਿੱਚ ਭਰੀ ਹੋਈ ਉਡਾਨ ਤੇ ਦੂਸਰੇ ਪਾਸੇ ਕਹਿੰਦੇ ਦੁਨੀਆਂ ਦਾ ਖਤਰਨਾਕ ਜਾਫੀ ਹੈ। ਹੈਲੋ ਹਾਂ ਸੰਦੀਪ ਨੂੰ ਬੇਨਤੀ ਹੈ ਕਿਰਪਾ ਕਰਕੇ ਹਾਰ ਜਿਹੜੇ ਰੈਡੀ ਰੱਖੋ ਪਾ ਕੇ ਪੰਚਾਇਤ ਦੇ ਵਿੱਚ ਮੈਂਬਰ ਜਿੰਨੇ ਬੈਠੇ ਆਪਣੇ ਕਿਰਪਾ ਕਰਕੇ ਆਪਣੇ ਹੱਥਾਂ 'ਚ ਹਾਰ ਜਿਹੜੇ ਰੈਡੀ ਰੱਖੋ ਤਾਂ ਜੋ ਮੁੱਖ ਮਹਿਮਾਨ ਜੀ ਨੂੰ ਆਪਾਂ ਅਟੈਂਡ ਕਰ ਸਕੀਏ। ਸੋ ਆਪਣੇ ਮਾਨਯੋਗ ਜੋਗਿੰਦਰ ਸਿੰਘ ਜੀ ਜਿੰਦੂ MLA ਹਲਕਾ ਫਿਰੋਜ਼ਪੁਰ ਦਿਹਾਤੀ ਤਸ਼ਰੀਫ ਲਿਆਉਣੀ ਵਾਲੇ ਨੇ। ਸੋ ਨਾਲ ਗੁਰਮੀਤ ਸਿੰਘ ਜੀ ਨੰਬਰਦਾਰ ਜੀ ਉਹਨਾਂ ਦੇ ਨਾਲ ਇੱਥੇ ਪਹੁੰਚ ਰਹੇ ਹੈ, ਹੋਰ ਵੀ ਸ਼ਖਸੀਅਤਾਂ ਉਹਨਾਂ ਦੇ ਨਾਲ ਇੱਥੇ ਪਹੁੰਚ ਰਹੀਆਂ। ਸੋ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਕਲੱਬ ਦੇ ਪ੍ਰਧਾਨ ਹਰਜੀਤ ਸਿੰਘ ਮਾਣਾ ਜੋ ਅਸੀਂ ਕਲੱਬ ਦੇ ਮੈਂਬਰ ਇੱਕ ਚੁਣਦੇ ਹਰ ਸਾਲ ਵਧੀਆ ਕਾਰਗੁਜ਼ਾਰੀ ਵਾਸਤੇ ਹਰਜੀਤ ਸਿੰਘ ਬੱਬੂ ਦਾ ਸਨਮਾਨ ਕੀਤਾ ਜਾ ਰਿਹਾ। ਇਸ ਮੰਚ ਤੇ ਸਨਮਾਨ ਉਸ ਬੰਦੇ ਨੂੰ ਮਿਲਦਾ ਉਹਦੇ ਕੰਮਾਂ ਬਦਲੇ ਸਨਮਾਨ ਮਿਲਦਾ। ਲਿਆਓ ਬੱਬੂ ਦੀ ਟਰਾਫੀ ਲਿਆਓ। ਸੋ ਸ਼ਹੀਦ ਭਗਤ ਸਿੰਘ ਯੂਥ ਕਲੱਬ ਦਾ ਹੋਣਹਾਰ ਨੌਜਵਾਨ ਹਰਜੀਤ ਸਿੰਘ ਬੱਬੂ ਜਿਸ ਨੂੰ 19 ਸਾਲਾਂ ਦੇ ਵਿੱਚ ਅਵਾਰਡ ਮਿਲਿਆ ਇਹਦੇ ਕੰਮਾਂ ਕਰਕੇ, ਇਹਦੀਆਂ ਵਧੀਆ ਸੇਵਾਵਾਂ ਕਰਕੇ, ਸਰਦਾਰ ਸਰਪਣ ਸਿੰਘ ਨੂੰ ਵੀ ਬਹੁਤ ਵਧਾਈਆਂ, ਉਹਦੇ ਪੁੱਤਰ ਨੂੰ ਚੰਗੇ ਕੰਮਾਂ ਕਰਕੇ ਸਨਮਾਨ ਮਿਲਣ ਜਾ ਰਿਹਾ। ਇਹ ਕਿਸੇ ਲਿਹਾਜ਼ ਨਾਲ ਨਹੀਂ ਦਿੱਤਾ ਜਾਂਦਾ, ਇਹ ਬੰਦੇ ਦੀ ਮੈਰਿਟ ਵੇਖੀ ਜਾਂਦੀ ਹੈ ਵੀ ਇਹਨੇ ਟੂਰਨਾਮੈਂਟ 'ਚ ਵਿਗਾੜ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਟੂਰਨਾਮੈਂਟ ਨੂੰ ਸਫਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਬਕਾਇਦਾ ਇਹ 'ਤੇ ਅਸੀਂ ਪੂਰੀ ਵਿਚਾਰ ਕਰਕੇ ਫਿਰ ਸਿਲੈਕਟ ਕਰਦੇ ਹਾਂ। ਮੁਬਾਰਕਾਂ ਬਾਅਦ ਬੱਬੂ ਨੂੰ ਬਹੁਤ ਬਹੁਤ ਮੁਬਾਰਕਾਂ, ਇਹਦੇ ਪਿਤਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਮੈਂ ਹੁਣ ਬੇਨਤੀ ਕਰਾਂਗਾ ਜਿੰਨੇ ਵੀ ਨਿਰਭੈ ਸਿੰਘ ਜੀ ਬਰਾੜ ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਨਿਰਭੈ ਸਿੰਘ ਜੀ ਬਰਾੜ, ਗੁਰਚਰਨ ਸਿੰਘ ਜੀ ਪੰਧਾਲੀ, ਸਾਡੇ 1988 ਦਾ ਟੂਰਨਾਮੈਂਟ ਕਰਾਉਣ ਵਾਲਾ ਨੌਜਵਾਨ ਸਾਡੇ ਕੋਲੇ ਖੜਾ, ਇਹ 20 ਸਾਲੇ ਵਾਂਗੂ ਪੁਰਾਣਾ ਨਹੀਂ ਹੋਣਾ ਨੇ। ਹੈਲੋ, ਇਹ ਭਾਈ ਦਾ ਦੂਸਰੇ ਕਮਰੇ ਦੀ ਚਾਬੀ ਜਿਹੜੇ ਮੈਂਬਰ ਕੋਲੇ ਹੈਗੀ ਆ ਉਹ ਪਿੱਛੇ ਸਟੇਜ ਤੇ ਪਹੁੰਚ ਦੀ ਕਰਦੇ ਜੀ। ਇਸ ਤੋਂ ਬਾਅਦ ਮੁਕਾਬਲਾ 65 ਕਿਲੋ ਦਾ ਫਾਈਨਲ ਖੇਡਿਆ ਜਾਣਾ ਜੀ। 65 ਕਿਲੋ ਫਾਈਨਲ ਬਾਈ ਗੁਰਮੀਤ ਸਿੰਘ ਜੀ ਨੰਬਰਦਾਰ, ਉਹਨਾਂ ਦੇ ਭਾਈ ਜੀ ਬਾਵਾ ਜੀ ਕਰਮਜੀਤ ਸਿੰਘ ਬਾਵਾ, ਕਰਮਜੀਤ ਸਿੰਘ ਬਾਵਾ, ਗੁਰਮੀਤ ਸਿੰਘ ਨੰਬਰਦਾਰ ਮੁਦਕੀ ਵਾਲੇ, ਉਹਨਾਂ ਦੇ ਭਾਈ ਸਾਹਿਬ, ਉਹਨਾਂ ਦਾ ਵੀ ਸਨਮਾਨ ਕਰ ਰਹੇ ਹਾਂ ਅਸੀਂ ਕਲੱਬ ਵੱਲੋਂ। ਸ਼ਿੰਦਰ ਸਿੰਘ ਜੀ ਕੰਗ, ਸਾਡੇ ਜੋ ਕਬੱਡੀ ਦੇ ਪਲੇਅਰ ਰਹੇ ਆ ਸ਼ਿੰਦਰ ਸਿੰਘ ਜੀ ਕੰਗ। ਸੋ ਮੈਂ ਬੇਨਤੀ ਕਰਾਂਗਾ ਜੋਗਿੰਦਰ ਸਿੰਘ ਜੀ ਮਾਨ, ਖਾਲਸਾ ਸਕੂਲ ਦੇ ਕੋਚ ਅੰਮ੍ਰਿਤਸਰ ਦੇ, ਉਹ ਵੀ ਕਿਰਪਾ ਕਰਕੇ ਸਨਮਾਨ ਮੰਚ ਤੇ ਤਸ਼ਰੀਫ ਲਿਆਉਣ। ਹਰਜੀਤ ਸਿੰਘ ਖਾਲਸਾ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਇਹਨਾਂ ਅਫੀਸ਼ੀਅਲਸ ਨੂੰ ਸਤਿਕਾਰ ਸਹਿਤ ਇਸ ਮੰਚ ਤੇ ਲਿਆਇਆ ਜਾਵੇ। ਹੈਲੋ, ਮਨਵਿੰਦਰ ਸਿੰਘ ਕੋਚ ਸੈਕਟਰੀ ਖਾਲਸਾ ਕਲੱਬ ਅੰਮ੍ਰਿਤਸਰ, ਕਿਰਪਾ ਕਰਕੇ ਸਾਰੀਆਂ ਸਾਡੇ ਜਿੰਨੇ ਵੀ ਇੱਥੇ ਟੈਂਟ ਵਾਲੇ ਵੇਟਰ ਨੇ ਉਹ ਸਟੇਜ ਦੇ ਪਿਛਲੇ ਪਾਸੇ ਸੰਪਰਕ ਕਰਨ, ਟੈਂਟ ਦੇ ਜਿੰਨੇ ਵੀ ਵੇਟਰ ਨੇ ਸਾਰੇ ਪਿਛਲੇ ਪਾਸੇ ਸਟੇਜ ਤੇ ਸੰਪਰਕ ਕਰਨੇ। ਫਾਈਨਲ ਮੈਚ ਦੀਆਂ ਦੋਨੇ ਟੀਮਾਂ ਜਿਹੜੀਆਂ ਕਬੱਡੀ ਦੇ ਗਰਾਊਂਡ 'ਚ ਪਹੁੰਚ ਚੁੱਕੀਆਂ। ਇਸ ਤੋਂ ਬਾਅਦ ਇਸੇ ਹੀ ਨਗਰ ਦੇ ਗੱਭਰੂਆਂ ਦੀ ਜਿਹੜੀ ਆਪਾਂ ਪਰਖ ਦੇਖਾਂਗੇ ਫਾਈਨਲ ਮੈਚ ਕਬੱਡੀ ਦਾ। ਪਿਛਲੇ ਕਮਰੇ ਦੀ ਚਾਬੀ ਜਿਹੜੀ 20 ਸਾਲੇ ਨੂੰ ਦਿਓ ਬਾਈ। ਭੁਪਿੰਦਰ ਸਿੰਘ ਜੀ ਲੂਸੀ, DAV ਜਿਹੜੇ ਕੋਚ ਆ ਉਹ ਵੀ ਕਿਰਪਾ ਕਰਕੇ ਪਹੁੰਚਣ। ਅਮਰਵੀਰ ਸਿੰਘ ਜੀ ਗੁਮਟਾਲੀਆ, ਪੰਜਾਬ ਫਰੰਟੀਅਰ ਕੋਚ BSF। ਨਹੀਂ ਨਹੀਂ, ਹੈਲੋ, ਛਿੰਦਾ ਸਿੰਘ ਜੀ ਪੱਟੀ, ਛਿੰਦਾ ਸਿੰਘ ਪੱਟੀ, ਲਾਲ ਸਿੰਘ ਜੀ ਪੱਟੀ ਪ੍ਰਾਪਰਟੀ ਡੀਲਰ, ਗੁਰਤੇਜ ਸਿੰਘ ਜੀ ਫੌਜੀ, ਹਰਵਿੰਦਰ ਸਿੰਘ ਜੀ ਕੁਮਾਨ, ਹਰਪ੍ਰੀਤ ਸਿੰਘ ਗਿੱਲ, ਹਰਬੰਸ ਸਿੰਘ ਜੀ ਵਕੀਲ, ਗੁਰਚਰਨ ਸਿੰਘ ਜੀ ਗਿੱਲ, ਗੁਰਚਰਨ ਸਿੰਘ ਚਰਨਾ, ਸਨ ਆਫ ਸਰਜੀਤ ਸਿੰਘ, ਉਹਨਾਂ ਨੂੰ ਬੇਨਤੀ ਕਿਰਪਾ ਕਰਕੇ ਵੀ ਮੰਚ ਤੇ ਆਉਣ।
ਖੂਬਸੂਰਤ ਪ੍ਰਿੰਟਰਸ ਬਾਗਾ ਪੁਰਾਣਾ ਉਹਨਾਂ ਨੂੰ ਵੀ ਬੇਨਤੀ ਹੈ, ਉਹਨਾਂ ਨੇ ਬਹੁਤ ਵਧੀਆ ਇਸ਼ਤਿਹਾਰਾਂ ਦੀ ਪਿਛਲੇ ਸਾਲਾਂ ਤੋਂ ਸੇਵਾ ਦੇ ਰਹੇ ਹੈ, ਬਹੁਤ ਘੱਟ ਪੈਸੇ ਲੈ ਕੇ ਸੇਵਾ ਕਰਦੇ ਆ, ਉਹਨਾਂ ਦਾ ਵੀ ਕੋਈ ਮੈਂਬਰ ਇੱਥੇ ਪਹੁੰਚਿਆ ਹੋਵੇ। ਖੂਬਸੂਰਤ ਪ੍ਰਿੰਟਰਸ ਬਾਗਾ ਪੁਰਾਣਾ ਬਲਤੇਜ ਸਿੰਘ ਕੀ ਨਾ ਮੈਚ ਦੀ ਸਮਾਪਤੀ ਹੈ। ਦੱਸੋ ਜੀ ਕਿਹੜੀ ਟੀਮ ਜੇਤੂ ਹੈ? ਭਗਤਾ ਭਾਈ ਜੇਤੂ ਹੈ ਜੀ। ਹੈਲੋ, ਸਾਡੇ ਜੋ ਖੂਬਸੂਰਤ ਪ੍ਰਿੰਟਰ ਨੇ ਬਲਤੇਜ ਮਾਨ ਜੀ, ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਜੀ, ਆਪਣਾ ਜਾ ਕੇ ਨਾਂ ਲੈ ਲੈਣ ਕੋਈ। ਖੂਬਸੂਰਤ ਪ੍ਰਿੰਟਿੰਗ ਪ੍ਰੈਸ ਬਾਗਾ ਪੁਰਾਣਾ। ਜਗਰਾਜ ਸਿੰਘ ਜੀ, ਜਿਹੜਾ ਆਹ ਮੈਚ ਖੇਡਿਆ ਗਿਆ, ਗੁਰਚਰਨ ਸਿੰਘ ਜੀ ਹੋਰ ਜਿਹੜੇ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝੇ ਕਰਾਂਗੇ। ਨਿਰਮਲ ਸਿੰਘ ਜੀ ਪਟਵਾਰੀ ਸਾਹਿਬ, ਜੈਤੋ ਦੇ ਨੰਬਰ ਨੇ 8 ਤੇ ਭਗਤ ਭਾਈ ਦੇ ਨੰਬਰ ਨੇ 8.5। ਅੱਧੇ ਨੰਬਰ ਦੇ ਉੱਤੇ ਭਗਤਾ ਭਾਈ ਜੇਤੂ ਰਹੀ ਹੈ, ਨਾਲ ਹੀ ਸਰਦਾਰ ਬਲਦੇਵ ਸਿੰਘ ਜੀ ਲੱਲਿਆਂ ਵਾਲੇ, ਦੁਨੀਆ ਦਾ ਮਹਾਨ ਜਗਰਾਜ ਸਿੰਘ ਦਾ ਬਹੁਤ ਮਾਣ ਹਾਸਲ ਕਰ ਰਹੇ ਉਹਨਾਂ ਦੇ ਬੇਟੇ। ਸੋ ਸਾਡੀ ਸਾਰੇ ਅਫੀਸ਼ਲ ਨੂੰ, ਹਰਜੀਤ ਸਿੰਘ ਖਾਲਸਾ ਨੂੰ ਸਾਡੀ ਬੇਨਤੀ ਹੈ, ਕਿਰਪਾ ਕਰਕੇ ਮੰਚ ਤੇ ਰਿਪੋਰਟ ਕਰਨ, ਫਿਰ ਦੇਰ ਬਹੁਤ ਹਨੇਰਾ ਹੋ ਜਾਣਾ, ਫੋਟੋਗ੍ਰਾਫ ਵੀ ਅੱਛੇ ਨਹੀਂ ਆਉਣੇ, ਸਾਡੇ ਕੋਲ ਕਿਰਪਾ ਕਰਕੇ ਰਿਪੋਰਟ ਕਰਨ ਸਾਰੇ ਅਫੀਸ਼ਲ। ਹਾਂ, ਖੂਬਸੂਰਤ ਪ੍ਰਿੰਟਿੰਗ ਪ੍ਰੈਸ ਉਹਨਾਂ ਸਨਮਾਨ ਕੀਤਾ ਜਾ ਰਿਹਾ। ਫਾਈਨਲ ਮੈਚ, ਮੈਚ ਨਾ ਕਮੈਂਟਰੀ ਨਾਲ ਹੀ ਕਰਨਾ ਜੀ, ਇੱਕ ਮਿੰਟ ਮੈਚ ਰੋਕ ਲਓ। ਜਰਨੈਲ ਸਿੰਘ ਜੀ ਗਿੱਲ, ਗੁਰਚਰਨ ਸਿੰਘ ਜੀ ਬੋਲਤੇ ਤੇ ਇੱਕ ਵਾਰ ਉੱਪਰਲੇ ਬੋਲੇ ਜਿਹੜੇ ਇੱਧਰ ਤੇ ਨੇ ਨੀਚੇ। ਸੋ ਸਾਡੀ ਸਾਰੇ ਜਿੰਨੇ ਵੀ ਵਿਅਕਤੀਆਂ ਦੇ ਪੈਸੇ ਆਏ ਹੈ, ਰਾਜਵਿੰਦਰ ਸਿੰਘ ਫੌਜੀ, ਉਹੀ ਲੱਗਦਾ ਉਹੀ ਲੱਗਦਾ, ਲਾਲ ਸਿੰਘ ਜੀ, ਲਾਲ ਸਿੰਘ ਜੀ ਨੇ ਆ ਫੜੋ ਲਓ ਜੀ। ਮੁਕਾਬਲਾ ਬੜਾ ਵਧੀਆ ਖੇਡਿਆ ਜਾਣ ਲੱਗਾ, ਫਾਈਨਲ ਮੈਚ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਬਲਵਿੰਦਰ ਸਿੰਘ ਜੀ, ਬਲਵਿੰਦਰ ਸਿੰਘ ਜੀ ਗਿੱਲ ਯੂਪੀ ਵਾਲੇ, ਉਹਨਾਂ ਦਾ ਸਨਮਾਨ ਲਿਆਓ ਬਾਈ। ਮੈਂਬਰ ਸਾਹਿਬ ਦਾ ਕੀ ਨਾਂ? ਨਿਰਮਲ ਸਿੰਘ ਜੀ ਪਟਵਾਰੀ ਸਾਹਿਬ, ਮੈਚ ਬੜਾ ਵਧੀਆ, ਪਿੰਡ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ, ਸੂਰੇ ਵਾਲੇ ਦੀ ਧਰਤੀ ਦਾ ਭਲਵਾਨ ਅੱਜ ਕਹਿੰਦੇ ਵੀ ਮੇਰੇ ਵੀਰੋ ਪੁੱਤ ਬਣ ਕੇ ਖੇਡਦਾ ਇੱਧਰਲੇ ਪਾਸੇ ਨਗਰ ਦਾ। ਔਰ ਰੋਕ ਲਓ ਜੀ ਜੇ ਕੋਈ ਕਾਰਵਾਈਆਂ ਨੇ ਤਾਂ ਮੈਚ ਰੋਕ ਲਈਏ ਜੀ। ਕੈਪਟਨ ਕਰਨੈਲ ਸਿੰਘ ਜੀ, ਕੈਪਟਨ ਕਰਨੈਲ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ। ਆਓ ਜੀ ਨਿਰਮਲ ਸਿੰਘ ਜੀ, ਪਟਵਾਰੀ ਸਾਹਿਬ, ਮੈਚ ਰੋਕ ਲਈਏ ਜੀ। ਮੈਚ ਸਾਡੇ ਪਟਵਾਰੀ ਸਾਹਿਬ ਨੂੰ ਬੇਨਤੀ ਆ ਕਿ ਇੱਕ ਮਿੰਟ ਮੈਚ ਦੀ ਕਮੈਂਟਰੀ ਕੀਤੀ ਜਾਵੇ। ਕਰੋ ਜੀ ਕਰੋ, ਆਪਾਂ ਮੈਚ ਰੋਕ ਲੈਂਦੇ, 2 ਮਿੰਟ ਨਿਬੇੜ ਲਓ ਜਿਹੜੀਆਂ ਕੁਝ ਜ਼ਿੰਮੇਵਾਰੀਆਂ। ਠੀਕ ਹੈ ਜੀ, ਗੱਬਰ ਸਾਊਂਡ, ਥੋੜੀ ਹਾਰਨਾ ਦੀ ਆਵਾਜ਼ ਇਹਨਾਂ ਦੀ ਵਧਾ ਦੇ, ਨੌਜਵਾਨਾਂ ਥੋੜੀ ਹਾਰਨਾ ਦੀ ਉੱਪਰਲਿਆਂ ਦੀ ਆਵਾਜ਼ ਜਿਹੜੀ ਵੱਧ ਕਰ ਦੇ। ਲਓ ਇਸ ਸਮੇਂ ਲੱਕੀ ਜਨੇਰ ਪਿੰਡ ਦਾ ਫਾਈਨਲ ਮੈਚ ਦੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧਾ ਹੋਇਆ। ਅੱਜ ਮੇਰਾ ਵੀਰੋ ਪਤਾ ਲੱਗ ਜਾਣਾ ਵੀ ਬੋਹਰੇ ਨੇ ਕਿੰਨੇ ਜੱਫੇ ਲਾਉਣੇ ਹੈ ਤੇ ਗੋਰੇ ਨੇ ਕਿੰਨੇ ਜੱਫੇ ਲਾਉਣੇ ਹੈ। ਲਓ ਲੱਖੀ ਜਨੇਰ ਦੀ ਧਰਤੀ ਦਾ ਪੁਆਇੰਟ ਜੋੜ ਗਿਆ ਮੇਰੇ ਵੀਰੋ ਆਪਣੀ ਟੀਮ ਦੇ ਲਈ। ਰਣਜੀਤ ਸਿੰਘ ਕੰਗ ਵੱਲੋਂ ਹੈਪੀ ਨੂੰ 100 ਰੁਪਿਆ, ਉਹ ਜਾਣ ਲੱਗਾ ਆਪਣੇ ਪੈਸੇ ਲੈ ਜਾਵੇ। ਆ ਮੇਰੇ ਵੀਰੋ ਸੂਰੇ ਵਾਲੇ ਦੀ ਧਰਤੀ ਦਾ ਭਲਵਾਨ ਕਹਿੰਦੇ ਉਹ ਜਿਹਾ ਉਧਾਰਾ ਮੰਗਿਆ ਗਿੱਲਾਂ ਵਾਲਿਆਂ ਨੇ, ਕਹਿੰਦੇ ਵੀ ਸਾਡੇ ਵੱਲੋਂ ਕਬੱਡੀਆਂ ਪਾਉਣੀਆਂ। ਇਹ ਵੀ ਜਿਹੜਾ ਪ੍ਰਸਿੱਧ ਰੇਡਰ, ਥੋੜੀ ਜੀ ਉਮਰ ਭਾਵੇਂ ਕਹਿੰਦੇ ਛੋਟੀ ਹੈ ਪਰ ਸਰੀਰ ਸੰਭਾਲਿਆ, ਕੱਲਾ ਕੱਲਾ ਮਸਲ ਦਿੰਦਾ ਇਸ ਕਬੱਡੀ ਦੇ ਖਿਡਾਰੀ ਦੇ। ਲਓ ਮੇਰੇ ਵੀਰੋ ਪੈਂਦੀ ਹੋਈ ਰੇਡ, ਤੇ ਦੂਜੇ ਪਾਸੇ ਜਾਫੀ ਵੀ ਘੱਟ ਨਹੀਂ, ਰੇਡਰ ਵੀ ਘੱਟ ਨਹੀਂ, ਪੂਰਾ ਜ਼ੋਰ ਜ਼ੋਰ ਸਾਧ ਕੇ ਜਾਵਾ। ਦਰਸ਼ਕ ਵੀਰਾਂ ਨੇ ਤਾੜੀਆਂ ਮਾਰੀਆਂ, ਪਤਾ ਲੱਗ ਜਾਂਦਾ ਵੀ ਮੈਚ ਪੂਰਾ। ਲੈਣ ਸਾਰੇ ਨੂੰ ਬੇਨਤੀ ਆ ਕਿ ਲਾਈਟਾਂ ਚਾਲੂ ਕੀਤੀਆਂ ਜਾਣ ਜੀ, ਲਾਈਟਾਂ ਚਾਲੂ ਕਰ ਦਿੱਤੀਆਂ ਜਾਣ। ਪਤਾ ਲੱਗ ਜਾਂਦਾ ਵੀ ਮੈਚ ਪੂਰਾ ਖੜਕੇ ਦੜਕੇ ਬੜਾ ਲੱਗਾ ਪਿਆ, ਲੋਕ ਮੇਰੇ ਵੀਰੋ ਪੂਰੇ ਖੁਸ਼ ਹੋ ਚੁੱਕੇ ਹੈ। ਲਓ ਪੈਂਦੀ ਹੋਈ ਰੇਡ, ਬਰਾਬਰ ਦੀ ਭਾਜੀ, ਆ ਗਿਆ ਨੰਬਰ ਲੈ ਕੇ ਵਾਪਸ, ਨੰਬਰ 27 ਦਾ ਕੋਟ ਸੁਖੀਆ ਤੇ ਖੋਸਾ ਗੁਰਮੇਲ ਸਿੰਘ ਮੈਂਬਰ ਵੱਲੋਂ, ਜੋ ਮੁੰਡਾ ਪਿਛਲੀ ਵਾਰ ਕਬੱਡੀ ਦਾ ਪੁਆਇੰਟ ਲੈ ਕੇ ਆਉਂਦੇ ਉਹਨੂੰ 100 ਰੁਪਇਆ ਨਾਮ, ਉਹ ਜਾਂਦਾ ਜਾਂ ਨਾਮ ਲੈ ਜੇ ਆਪਣਾ ਹੀ। ਗੁਰਮੇਲ ਸਿੰਘ ਜੀ
ਬਹੁਤ ਵੱਡਾ ਧੰਨਵਾਦ ਲਾਓ ਮੇਰੇ ਵੀਰੋ ਹੈਪੀ ਦੀ ਕਬੱਡੀ ਬਹੁਤ ਸੋਹਣਿਆ ਲਾਓ ਬੱਲੇ ਬੱਲੇ ਜੱਗੇ ਦੇ ਨਾਲ ਮੁਕਾਬਲਾ ਹੋ ਗਿਆ ਹੈਪੀ ਤੇ ਜੱਗਾ ਹੈਪੀ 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 ਤੇ ਜੱਗਾ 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 ਬੱਲੇ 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 ਇੱਕੋ ਤੇਰਾ ਲੱਖ ਵਰਗਾ ਬਾਕੀ ਮੋੜ ਕੇ ਜੇ ਵਿੱਚ ਪਾ ਲੈ ਇੱਕੋ ਤੇਰਾ ਲੱਖ ਵਰਗਾ ਬਾਕੀ ਮੋੜ ਕੇ ਜੇ ਵਿੱਚ ਪਾ ਲੈ ਮੇਰੇ ਵੀਰੋ ਜੇ ਸਵਾਲ ਹੈ ਨਾ ਤਾੜੀ ਮਾਰ ਦਿਓ ਕੋਰੀ ਖੁੱਲ ਕੇ ਜ਼ੋਰਦਾਰ ਕੱਲੀ ਕੱਲੀ ਰੇੜ ਅੱਜ ਕਹਿੰਦੇ ਲੱਖ ਲੱਖ ਦੀ ਕਬੱਡੀ ਪੈ ਰਹੀ ਹੈ ਗਿੱਲਾਂ ਦੀ ਧਰਤੀ ਹੈ ਲਾ ਇਸ ਸਮੇਂ ਦੇਖਾਂਗੇ ਵੀ ਜਗੇਪਲ ਵਾਲੇ ਗੱਭਰੂ ਦੀ ਪੈਂਦੀ ਹੋਈ ਕਬੱਡੀ ਮੈਦਾਨ ਦੇ ਵਿੱਚ ਬੋੜਾ ਗੋੜਾ ਤੇ ਨਾਲ ਹੁਣ ਦੇਖਾਂਗੇ ਵੀ ਮੁਕਾਬਲਾ ਕਿਸ ਖਿਡਾਰੀ ਦੇ ਨਾਲ ਹੋਣਾ ਹੈ ਲਾ ਨੋਟਾਂ ਦੀ ਵਰਖਾ ਨੋਟਾਂ ਦੀ ਵਰਖਾ ਹੋਣੀ ਹੈ ਇਹਨਾਂ ਖਿਡਾਰੀਆਂ ਤੋਂ ਨੋਟ ਮਾਰੇ ਜਾਣੇ ਹੈ ਗਿੰਦਾ ਘੁਮਾਣ ਗਿੰਦਾ ਘੁਮਾਣ ਕਹਿੰਦਾ ਜੇ ਗੋਰਾ ਜੱਫਾ ਲਾਵੇਗਾ ਤਾਂ 100 ਰੁਪਇਆ ਮੈਂ ਦੇਵਾਂਗਾ ਗਿੰਦਾ ਘੁਮਾਣ ਕਹਿੰਦਾ ਇਧਰੋਂ ਨੋਟਾਂ ਦੀ ਵਰਖਾ ਗਿੰਦੇ ਘੁਮਾਣ ਵਾਲੀਓ ਉਧਰਲੇ ਪਾਸੇ ਬਲਵੀਰ ਸਿੰਘ ਜੀ ਸਰਪੰਚ ਸਾਹਿਬ ਵੱਡੀ ਦੇਣ ਮੇਰੇ ਵੀਰਿਓ ਆਰ ਕਹਿੰਦੇ ਵੀ ਸਵਰਗਵਾਸੀ ਮੱਘਰ ਸਿੰਘ ਦਿਓਲ ਦੀਆਂ ਯਾਦਾਂ ਜੁੜੀਆਂ ਬੈਠੀਆਂ ਅੱਜ ਹੁਸੀਨ ਦੇ ਪਲ ਪੈਂਦੀ ਹੋਈ ਕਬੱਡੀ ਸੂਰੇ ਵਾਲੇ ਦੇ ਭਲਵਾਨ ਦੀ ਚਾਰ ਜਾਫੀ ਹੁਣ ਦੇਖਾਂਗੇ ਵੀ ਗੋਰੇ ਵਰਗੇ ਬੱਬੂ ਵਰਗੇ ਦੀਪੇ ਵਰਗੇ ਮੁਕਾਬਲਾ ਕਿਹਦੇ ਨਾਲ ਹੈ ਮੁਕਾਬਲਾ ਦੀਪੇ ਨਾਲ ਹੈ ਨੰਬਰ ਗਿੱਲਾਂ ਦੀ ਟੀਮ ਦਾ ਪਹਿਲਾਂ ਸੀ ਕਬੱਡੀ ਯਾਰ ਉਹ ਇਕੱਲੇ ਜੋਰਾਂ ਦੀ ਹੁਣ ਹੈ ਕਬੱਡੀ ਯਾਰ ਉਹ ਲੱਖਾਂ ਤੇ ਕਰੋੜਾਂ ਦੀ ਪਹਿਲਾਂ ਸੀ ਕਬੱਡੀ ਯਾਰ ਉਹ ਇਕੱਲੇ ਜੋਰਾਂ ਦੀ ਹੁਣ ਹੈ ਕਬੱਡੀ ਯਾਰ ਉਹ ਲੱਖਾਂ ਤੇ ਕਰੋੜਾਂ ਦੀ ਪਹਿਲਾਂ ਇਨਾਮ ਸੀ ਥੋੜੇ ਖਿਡਾਰੀਆਂ ਦੇ ਨਾਲ ਹੁੰਦੀਆਂ ਸੀ ਝੇਡਾਂ ਕਿ ਮੰਦਰਾ ਹਰ ਗੁਰਮੇਲ ਸਿੰਘ ਮੈਂਬਰ ਵੱਲੋਂ ਸਾਡਾ ਜੋ ਕਬੱਡੀ ਖਿਡਾਰੀ ਹੁਣ ਗੱਲ ਪੈਣ ਦਾ ਜੋ ਰੇਟ ਲੈ ਕੇ ਉਹਨੂੰ 100 ਰੁਪਇਆ ਨਾਮ ਆ ਉਹ ਜਾਂਦਾ ਜਾਂ ਨਾਮ ਲੈ ਕੇ ਜਾਵੇ ਆਪਣਾ ਜੀ ਲਹਿਰ ਸਰਵਿਸ ਨੂੰ ਬੇਨਤੀ ਹੈ ਕਿ ਲਾਈਟਾਂ ਚਾਲੂ ਕਰ ਦਿੱਤੀਆਂ ਜਾਣ ਜੀ ਇਸ ਤੋਂ ਬਾਅਦ ਕਬੱਡੀ ਓਪਨ ਦਾ ਮੁਕਾਬਲਾ ਜਿਹੜਾ ਹੋਣਾ ਹੈ ਕੋਟ ਸੁਖੀਆ ਮਾਰਸਜ ਕੋਸਾ ਰਣਤੀਰ ਵਕੀਲਾਂ ਵਾਲਾ ਤੇ ਧੱਲੇ ਕੇ ਸਾਰੀਆਂ ਟੀਮਾਂ ਜਿਹੜੀਆਂ ਜਲਦੀ ਤੋਂ ਜਲਦੀ ਗਰਾਊਂਡਾਂ ਦੇ ਲਾ ਕੇ ਪਹੁੰਚ ਜਾਣ ਭਲੂਰ ਤੇ ਚੰਦੜ ਲੰਗੇਆਣਾ ਦੇ ਭਗਤਾ ਭਾਈ ਹੈਲੋ ਅੱਜ ਦੇ ਸਾਡੇ ਅੱਜ ਦੇ ਜੋ ਮੁੱਖ ਮਹਿਮਾਨ ਨੇ ਮੁੱਖ ਮਹਿਮਾਨ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਮਾਨਯੋਗ ਸਰਦਾਰ ਜਗਿੰਦਰ ਸਿੰਘ ਜੀ ਜਿੰਦੂ MLA ਹਲਕਾ ਫਿਰੋਜ਼ਪੁਰ ਦਿਹਾਤੀ ਸਾਡੇ ਦਰਮਿਆਨ ਤਸ਼ਰੀਫ ਲਿਆ ਚੁੱਕੇ ਹੈ ਸੋ ਸਾਰੀ ਨਗਰ ਪੰਚਾਇਤ ਨੂੰ ਬੇਨਤੀ ਹੈ ਕਿ ਉਹਨਾਂ ਦਾ ਫੁੱਲਾਂ ਨਾਲ ਸਨਮਾਨ ਕਰਕੇ ਸਟੇਜ ਦੇ ਉੱਪਰ ਸਕਾਊਟ ਕਰਕੇ ਲੈ ਕੇ ਆਉਣ ਹਾਂਜੀ ਸਰਪੰਚ ਸਾਹਿਬ ਆ ਗਏ ਆਪਣੇ ਮੁੱਖ ਮਹਿਮਾਨ ਜੀ ਸੋ ਅਸੀਂ ਬਹੁਤ ਹੀ ਸਤਿਕਾਰਯੋਗ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ MLA ਹਲਕਾ ਫਿਰੋਜ਼ਪੁਰ ਦਿਹਾਤੀ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ ਗ੍ਰਾਮ ਪੰਚਾਇਤ ਵੱਲੋਂ ਫੁੱਲਾਂ ਦੇ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਵੈਲਕਮ ਸਰ ਤੇਜਾ ਕਲੇਰ ਕਹਿੰਦਾ ਵੀ ਬੋੜੇ ਨੂੰ 100 ਰੁਪਇਆ ਦੇਵਾਂਗਾ ਵੱਡੇ ਮਾਣ ਬੋੜੇ ਦੇ ਲਈ ਭੇਜੇ ਤੇਜੇ ਕਲੇਰ ਨੇ ਗਿੰਦਾ ਘੁਮਾਣ ਕਹਿੰਦਾ ਜਿੰਨੇ ਜੱਫੇ ਗੋਰਾ ਲਾਵੇਗਾ ਮੈਂ ਦੇਵਾਂਗਾ ਲਾ ਨੋਟਾਂ ਦੀ ਵਰਖਾ ਉਧਰ ਲਾਈਟਾਂ ਦੀ ਰੌਸ਼ਨੀ ਹੈਪੀ ਦੀ ਪੈਂਦੀ ਹੋਈ ਕਬੱਡੀ ਡਬਲ ਟੱਚ ਯਾਰੀ ਯਾਰ ਦੀ ਉਦੋਂ ਟੁੱਟ ਜਾਵੇ ਜਦੋਂ ਉਂਗਲ ਬਗਾਨੇ ਦੀ ਲੱਗ ਜਾਵੇ ਰੇਡਰ ਤਕੜਾ ਹੋਵੇ ਚਾਹੇ ਮਾੜਾ ਡਬਲ ਟੱਚ ਹੋਏ ਤੋਂ ਭੱਜ ਜਾਵੇ ਰੇਡਰ ਤਕੜਾ ਹੋਵੇ ਚਾਹੇ ਮਾੜਾ ਡਬਲ ਟੱਚ ਹੋਏ ਤੋਂ ਭੱਜ ਜਾਵੇ ਫਾਈਨਲ ਮੈਚ ਮੇਰੇ ਵੀਰੋ ਕੋਕੇ ਦੀ ਪੈਂਦੀ ਹੋਈ ਕਬੱਡੀ ਹੁਣ ਦੇਖਾਂਗੇ ਹੈਪੀ ਨਾਲ ਮੇਰੇ ਵੀਰੋ ਬੋੜਾ ਤੇ ਨਾਲ ਦੇਖਾਂਗੇ ਵੀ ਹੁਣ ਗੋਰੇ ਦੇ ਨਾਲ ਟੱਕਰ ਹੁੰਦੀ ਹੈ ਗਿੰਦੇ ਘੁਮਾਨ ਹੋਣੀ ਤੇਜੇ ਕਲੇਰ ਹੋਣੀ ਨੋਟਾਂ ਦੀ ਵਰਖਾ ਕਰ ਰਹੇ ਹੈ ਨੰਬਰ ਧਾਵੀ ਦਾ ਨੰਬਰ ਮੇਰੇ ਵੀਰੋ ਜਗੇਪਲ ਦੀ ਟੀਮ ਦਾ ਫਾਈਨਲ ਮੈਚ ਹੁਣ ਜਿਹੜਾ ਦਰਸ਼ਕ ਵੀਰ ਦੇਖ ਰਿਹਾ ਹੈ ਵੀ ਇਕੱਲੀ ਇਕੱਲੀ ਰੇਡ ਦੇ ਉੱਤੇ ਨਜ਼ਰਾਂ ਲੱਗੀਆਂ ਇੱਕ ਪਾਸੇ ਮੇਜ਼ਬਾਨ ਨਗਰ ਗਿੱਲਾਂ ਦੀ ਟੀਮ ਖੇਡਦੀ ਹੈ ਔਰ ਇੱਕ ਪਾਸੇ ਮੇਰੇ ਵੀਰੋ ਜਗੇਪਲ ਦੀ ਟੀਮ ਖੇਡਦੀ ਹੈ ਤਾਂ ਹੁਣ ਪਤਾ ਲੱਗਣਾ ਹੈ ਕਿਹੜੀ ਟੀਮ ਨੇ ਕਿੰਨੀ ਮਿਹਨਤ ਮਾਰੀ ਹੈ ਕਿਹਨਾਂ ਨੇ ਮੇਰੇ ਵੀਰੋ ਕਿੰਨੀਆਂ ਖੁਰਾਕਾਂ ਖਾਧੀਆਂ ਉਧਰ ਅੱਜ ਦੇ ਮੁੱਖ ਮਹਿਮਾਨ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ ਦਿਹਾਤੀ ਹਲਕਾ MLA ਫਿਰੋਜ਼ਪੁਰ ਲਾਓ ਇਧਰਲੇ ਪਾਸੇ ਕਹਿੰਦੇ ਵੀ ਬੱਲੇ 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 ਲੰਘਦਾ ਹੋਇਆ ਜੱਫਾ ਦਰਸ਼ਕ ਵੀਰਾਂ ਨੇ ਮਾਰੀਆਂ ਤਾੜੀਆਂ ਲਾਓ ਲੱਗ ਗਿਆ ਜੱਫਾ ਤਾਵੀ ਗਿਆ ਡੱਕਿਆ ਚੜ ਗਿਆ ਚਾਹ ਜਿੰਨਾ ਜਿਨ੍ਹਾਂ ਨੇ ਤੱਕਿਆ ਸਾਰਿਆਂ ਦੇ ਦਿਲਾਂ ਨੂੰ ਚਾੜੀ ਜਾਂਦੀ ਏ ਸਰੂਰ ਨਹੀਂ ਕਬੱਡੀਏ ਕਈ ਪਲੇਅਰ ਤਾਂ ਅਸੀਂ ਪਹਿਲਾਂ ਘਰੋਂ ਸਰਦੇ ਟਿੱਕੀਆਂ ਦੀ ਤਾਂ ਕਰਦੀ ਗਰੀਬੀ ਦੂਰ ਨਹੀਂ ਕਬੱਡੀਏ ਭਗਤੇ ਦੀ ਟੀਮ ਦਾ ਜੋ ਡਰਾਈਵਰ ਆ ਉਹ ਗੱਡੀ ਦੇ ਕੋਲੇ ਪਹੁੰਚੇ ਜੀ ਲਓ ਅਗਲੀ ਰੇਡ ਮੇਰੇ ਵੀਰੋ ਇਸ ਸਮੇਂ ਕਹਿੰਦੇ ਵੀ ਝਨੇਰ ਪਿੰਡ ਹੈ ਇਸ ਕਬੱਡੀ ਦੇ ਖਿਡਾਰੀ ਦਾ ਲੱਖੀ ਨਾਮ ਹੈ ਬੋੜੇ ਦੇ ਨਾਲ ਮੁਕਾਬਲਾ ਮੇਰੇ ਵੀਰੋ ਬਹੁਤ ਸੋਹਣਿਆ ਕੋਈ ਗੱਲ ਨੀ ਮੁੰਡਾ ਫੇਰ ਆਊਗਾ
ਮੈਚ ਦੀ ਸਮਾਪਤੀ ਹੋ ਗਈ ਹੈ। ਦਰਸ਼ਕ ਵੀਰੋ ਜੇ ਮੈਚ ਵਧੀਆ ਲੱਗਾ ਇੱਕ ਵਾਰੀ ਤਾੜੀ ਮਾਰੋ ਖੁੱਲ ਕੇ ਜ਼ੋਰਦਾਰ। ਜਿਉਂਦੇ ਰਹੋ ਪੰਜਾਬੀ ਉਹ ਜੁਗ ਜੁਗ ਜਵਾਨੀ ਆ ਮਾਰੋ, ਇਸੇ ਤਰ੍ਹਾਂ ਪੰਜਾਬੀ ਕਬੱਡੀ ਨੂੰ ਪਿਆਰ ਕਰਦੇ ਰਹਿਣ, ਇਸੇ ਤਰ੍ਹਾਂ ਜਿਹੜੀਆਂ ਜਵਾਨੀਆਂ ਮਾਣਦੇ ਰਹਿਣ। ਜਗੇਪਲ ਦੀ ਟੀਮ ਦੇ ਨੰਬਰ ਨੇ 10.5 ਤੇ ਗਿੱਲਾਂ ਦੇ ਨੰਬਰ ਨੇ 8, ਜਾਣੀ ਕਿ 2.5 ਪੁਆਇੰਟਾਂ ਦੇ ਨਾਲ ਪਹਿਲੇ ਨੰਬਰ ਤੇ ਜਗੇਪਲ ਤੇ ਦੂਸਰੇ ਨੰਬਰ ਤੇ ਜਿਹੜੀ ਗਿੱਲਾਂ ਦੀ ਟੀਮ ਹੈ। ਦੋਨਾਂ ਟੀਮਾਂ ਨੂੰ ਮੁਬਾਰਕਬਾਦ। ਅੱਜ ਦੇ ਗਿੱਲਾਂ ਦੀ ਟੀਮ ਦਾ ਜੋ ਖਿਡਾਰੀ ਆ ਆਪਣਾ ਆ ਕੇ ਨਾਮ ਲੈ ਜਾਵੇ ਜੀ, ਆ ਮੇਰੇ ਕੋਲੋਂ ਪੈਸੇ ਲੈ ਜਾਣ ਗਿੱਲਾਂ ਵਾਲੇ। ਹੈਲੋ, ਅੱਜ ਦੇ ਇਸ 19ਵੀਂ ਫੁੱਟਬਾਲ ਵਾਲੀਬਾਲ ਕਬੱਡੀ ਟੂਰਨਾਮੈਂਟ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ, MLA ਹਲਕਾ ਫਿਰੋਜ਼ਪੁਰ ਦਿਹਾਤੀ, ਸਾਡੇ ਦਰਮਿਆਨ ਤਸ਼ਰੀਫ ਲੈ ਚੁੱਕੇ ਹੈ। ਵੈਲਕਮ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਕੀਮਤੀ ਵਕਤ ਚੋਂ ਵਕਤ ਕੱਢ ਕੇ ਸਾਡੇ ਦਰਮਿਆਨ ਤਸ਼ਰੀਫ ਲਿਆਏ ਹੈ। ਸੋ ਅਸੀਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ, ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਮਾਨ ਤੇ ਸਤਿਕਾਰਯੋਗ MLA ਸਾਹਿਬ ਦਾ ਤਸ਼ਰੀਫ ਲਿਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਵੇਂ ਆਖਦੇ ਹਾਂ MLA ਸਾਹਿਬ, ਇਸ ਟੂਰਨਾਮੈਂਟ ਦੇ ਵਿੱਚ ਸਾਡੇ ਕੋਲ ਕਬੱਡੀ ਦੀਆਂ 65 ਟੀਮਾਂ ਪਹੁੰਚੀਆਂ ਸਰ, ਫੁੱਟਬਾਲ ਦੀਆਂ ਸਾਡੇ ਕੋਲ 22 ਟੀਮਾਂ ਪਹੁੰਚੀਆਂ, ਵਾਲੀਬਾਲ ਦੀਆਂ 14 ਟੀਮਾਂ ਪਹੁੰਚੀਆਂ। ਇਹ ਬਹੁਤ ਵੱਡੀ ਪੱਧਰ ਦਾ ਟੂਰਨਾਮੈਂਟ ਹੈ, ਜੋ 19ਵਾਂ ਟੂਰਨਾਮੈਂਟ ਅਸੀਂ ਇਹ ਲਗਾਤਾਰ ਕਰਵਾ ਰਹੇ ਹਾਂ। ਤੁਹਾਡੇ ਯਤਨਾਂ ਸਦਕਾ ਤੁਸੀਂ ਇਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਿਆ, ਸੋ ਅਸੀਂ ਤੁਹਾਡਾ ਇੱਕ ਵਾਰ ਫਿਰ ਇਸ ਟੂਰਨਾਮੈਂਟ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਮੈਂ ਕੋਚ ਸਾਹਿਬਾਨ ਨੂੰ, ਰੈਫਰੀ ਸਾਹਿਬਾਨ ਨੂੰ ਬੇਨਤੀ ਕਰਾਂਗਾ, ਚਾਹ ਪਾਣੀ ਪੀਣ ਤੋਂ ਬਾਅਦ, ਟੀਮਾਂ ਦੇ ਨਾਲ ਜਾਣ ਪਹਿਚਾਣ ਕਰਾਉਣ ਤੋਂ ਬਾਅਦ ਟੀਮਾਂ ਨੂੰ ਲਾਈਨ ਅਪ ਰੱਖਣਾ ਹੈ। ਕਿਰਪਾ ਕਰਕੇ ਪਹਿਲਾਂ ਅਰੇਂਜ ਰੱਖਣਾ ਹੈ, ਮੈਕ ਟੂ ਗਰਾਊਂਡ। ਕਿਰਪਾ ਕਰਕੇ ਸਾਰੀਆਂ ਟੀਮਾਂ ਧਿਆਨ ਦੇ ਨਾਲ ਨੋਟ ਕਰ ਲੈਣ ਵੀ ਹੁਣ ਅਸੀਂ ਸਾਰੀਆਂ ਟੀਮਾਂ ਨੂੰ ਸੱਦੇ ਪੱਤਰ ਦੇਵਾਂਗੇ, ਔਰ ਸਾਰੀਆਂ ਟੀਮਾਂ ਜਿਹੜੀਆਂ ਸਮੇਂ ਦੇ ਨਾਲ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਪਹੁੰਚਦੀਆਂ ਹੋ ਜਾਣ। ਕਬੱਡੀ ਓਪਨ ਜੋ ਥਰਡ ਰਾਊਂਡ ਆ ਉਹਦੀਆਂ ਟੀਮਾਂ ਦੇ ਮੈਚ ਆ, ਕੋਰ ਸੁਖੀਆ ਵਾਰਸੀ ਖੋਸਾ ਰਣਧੀਰ, ਵਕੀਲਾਂ ਵਾਲਾ ਵਾਰਸੀ ਧੱਲੇ ਕੇ, ਭਲੂਰ ਵਾਰਸੀ ਚੰਦੜ, ਲੰਗਿਆਣਾ ਵਾਰਸੀ ਭਗਤਾ ਭਾਈ। ਇਹਨਾਂ ਟੀਮਾਂ ਨੂੰ ਬੇਨਤੀ ਆ ਕਿ ਗਰਾਊਂਡ ਦੇ ਨੇੜੇ ਰਹੋ ਜੀ। ਕੋਰ ਸੁਖੀਆ ਵਾਰਸੀ ਖੋਸਾ ਰਣਧੀਰ, ਪਹਿਲਾਂ ਮੈਚ ਦੋਨੇ ਟੀਮਾਂ ਕੱਪੜੇ ਉਤਾਰ ਕੇ ਗਰਾਊਂਡ 'ਚ ਪਹੁੰਚ ਜਾਓ ਜੀ। ਕੋਟ ਸੁਖੀਆ ਵਾਰਸਜ ਖੋਸਾ ਰਣਧੀਰ ਪਹਿਲਾ ਮੁਕਾਬਲਾ, ਅਰ ਵਕੀਲਾਂ ਵਾਲਾ ਤੇ ਧੱਲੇ ਕੇ ਦੂਸਰਾ ਮੁਕਾਬਲਾ ਹੋਣਾ ਹੈ। ਨਾਲ ਹੀ ਭਲੂਰ ਤੇ ਚੰਦੜ ਦੀਆਂ ਟੀਮਾਂ ਜਲਦੀ ਤੋਂ ਜਲਦੀ ਲਗੋਟੇ ਕੱਸ ਲੈਣ। ਲੰਗੇਆਣਾ ਤੇ ਭਗਤਾ ਭਾਈ, ਇਹ ਜਿਹੜੇ ਮੈਚ ਬਾਕੀ ਨੇ ਟੀਮਾਂ ਜਲਦੀ ਤੋਂ ਜਲਦੀ ਕਬੱਡੀ ਦੇ ਗਰਾਊਂਡਾਂ ਦੇ ਵੱਲ ਆ ਜਾਣ। ਅਰ ਕਲੀ ਵਾਲੇ ਵੀਰ ਨੂੰ ਬੇਨਤੀ ਆ 20 ਸਾਲੇ ਨੂੰ ਵੀ ਨੌਜਵਾਨ ਗਰਾਊਂਡ ਦੇ ਵਿੱਚ ਕਲੀ ਪਾ ਕੇ, ਗੱਬਰ DJ ਸਾਊਂਡ ਵਾਲਿਆਂ ਨੇ ਬੜੀ ਮਿੱਠੀ ਤੇ ਪਿਆਰੀ ਆਵਾਜ਼ ਦਿੱਤੀ ਹੋਈ ਹੈ, ਟੈਂਟ ਵਾਲੇ ਵੀਰ ਨੇ ਬੜਾ ਸੋਹਣਾ ਟੈਂਟ ਲਾਇਆ ਹੋਇਆ, ਜਾਲ ਵਾਲੇ ਵੀਰ ਨੇ, ਬੈਰੀਅਰ ਵਾਲੇ ਵੀਰ ਨੇ ਜਾਲ ਲਾਇਆ ਹੋਇਆ, ਔਰ ਲਾਈਟਾਂ ਵਾਲੇ ਨੇ ਲਾਈਟਾਂ ਦਾ ਪ੍ਰਬੰਧ ਕੀਤਾ ਹੋਇਆ। ਇੱਧਰ ਕਬੱਡੀ ਦੇ ਗਰਾਊਂਡ ਦੇ ਵਿੱਚ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ, ਆਏ ਹੋਏ ਦਰਸ਼ਕ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਅੱਜ ਦੇ ਮੁੱਖ ਮਹਿਮਾਨ ਜੋਗਿੰਦਰ ਸਿੰਘ ਜੀ ਜਿੰਦੂ, ਹਲਕਾ MLA ਫਿਰੋਜ਼ਪੁਰ, ਜਿਹੜੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ, ਜਗਜੀਤ ਸਿੰਘ ਜੀ ਭੰਗਾਲੀ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਆਓ ਜੀ, ਕਿਹੜੀ ਟੀਮ ਆਈ ਹੈ, ਕਿਹੜੀ ਟੀਮ ਆਈ ਹੈ ਜੀ ਗਰਾਊਂਡ 'ਚ? ਕੋਟ ਸੁਖੀਆ ਆ ਗਈ ਹੈ, ਕੋਟ ਸੁਖੀਆ ਦੀ ਟੀਮ ਆ ਗਈ ਹੈ। ਆਓ, ਖੋਸੇ ਰਣਧੀਰ ਦੀ ਟੀਮ ਆਵੇ ਗਰਾਊਂਡ 'ਚ, ਖੋਸੇ ਰਣਧੀਰ ਦੀ ਟੀਮ। ਮੰਨ ਲਓ ਸਾਈਡਾਂ ਆ ਗਿਆ, ਭਲੂਰ ਦੀ ਧਰਤੀ ਦਾ ਤੋਤਾ ਕਹਿੰਦੇ ਦੁਨੀਆ ਦਾ ਖਤਰਨਾਕ ਜਾਫੀ ਹੈ, ਔਰ ਉੱਧਰ ਸਰਾਵਾਂ ਦੇ ਲੱਖੇ ਵਰਗੇ, ਨਾਲ ਮੇਰੇ ਵੀਰੋ ਅਮਨ ਸੰਧੂ ਵਰਗੇ, ਹੁਣ ਦੇਖਾਂਗੇ ਵੀ ਮੁਕਾਬਲਾ ਪੂਰਾ ਵਧੀਆ ਖੇਡਿਆ ਜਾਂਦਾ ਹੈ। ਅਸੀਂ ਜੋ ਅੱਜ ਦੇ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਹੈ MLA ਸਾਹਿਬ, ਮਾਨਯੋਗ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ, ਉਹਨਾਂ ਦੇ ਨਾਲ ਸਰਦਾਰ ਗੁਰਮੀਤ ਸਿੰਘ ਜੀ, ਨੰਬਰਦਾਰ ਜੀ, ਵੈਲਕਮ ਸਰ ਜੀ, ਉਹਨਾਂ ਦੇ ਨਾਲ ਤਸ਼ਰੀਫ ਲੈ ਆਏ ਹੈ, ਪ੍ਰਧਾਨ ਨਗਰ ਕੌਂਸਲ ਮੁਦਕੀ, ਔਰ ਉਹਨਾਂ ਦੇ ਨਾਲ ਜਿੰਨੇ ਵੀ ਅਫੀਸ਼ੀਅਲਸ, ਵੱਖ ਵੱਖ ਹੋਰ ਅਹੁਦੇਦਾਰ ਤਸ਼ਰੀਫ ਲੈ ਆਏ ਹੈ, ਅਸੀਂ ਉਹਨਾਂ ਨੂੰ ਜੀ ਆਇਆਂ ਵੈਲਕਮ ਕਹਿੰਦੇ ਹਾਂ। ਔਰ ਇਸ 19ਵੇਂ
ਫੁੱਟਬਾਲ ਵਾਲੀਬਾਲ ਕਬੱਡੀ ਟੂਰਨਾਮੈਂਟ ਦੇ ਆਖਰੀ ਦਿਨ ਜਿਹੜਾ ਇਸ ਦੇ ਵਿੱਚ ਕੀਮਤੀ ਵਕਤ ਤੋਂ ਵਕਤ ਕੱਢ ਕੇ ਉਹਨਾਂ ਨੇ ਸਾਡੇ ਇਸ ਟੂਰਨਾਮੈਂਟ ਨੂੰ ਚਾਰ ਚੰਨ ਲਾਏ ਹੈ, ਅਸੀਂ ਉਹਨਾਂ ਦੇ ਰਿਣੀ ਤੇ ਮਸ਼ਕੂਰ ਰਹਾਂਗੇ। ਜੀ ਆਈ ਐਮ ਵੈਲਕਮ ਕੈਨ ਮੈਕ ਟੂ ਗਰਾਊਂਡ। ਹੈਲੋ, ਫੁੱਟਬਾਲ ਪ੍ਰਬੰਧਕ ਕਮੇਟੀ ਨੂੰ ਬੇਨਤੀ ਆ ਕਿ ਇਹਨਾਂ ਕੋਲ ਜੋ ਵਿਸਲਾਂ ਇੱਥੇ ਪਹੁੰਚਦੀਆਂ ਕਰਨ ਜੀ, ਫੁੱਟਬਾਲ ਪ੍ਰਬੰਧਕ ਕਮੇਟੀ ਦੇ ਮੈਂਬਰ ਆ ਜਿਹੜੇ ਠੀਕ ਆ। ਹੁਣ ਸਾਡੇ ਵਿਸ਼ੇਸ਼ ਤੌਰ ਤੇ ਕਾਕਾ ਬਰਾੜ ਜੀ ਚੇਅਰਮੈਨ ਸਾਹਿਬ, ਉਹਨਾਂ ਨੂੰ ਮੁਬਾਰਕਬਾਦ ਵੀ ਆ ਚੇਅਰਮੈਨ ਬਣਨ ਤੇ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਾਕਾ ਬਰਾੜ ਜੀ ਮੁਦਕੀ ਵਾਲੇ ਜਿਹੜੇ ਉਹਨਾਂ ਦੇ ਨਾਲ ਪਹੁੰਚੇ ਹੋਏ ਹੈ, ਨਾਲ ਜਗਜੀਤ ਸਿੰਘ ਜੀ ਭੰਗਾਲੀ ਸਾਹਿਬ, ਵਿਸ਼ੇਸ਼ ਤੌਰ ਤੇ ਧੰਨਵਾਦ ਗੁਰਮੀਤ ਸਿੰਘ ਜੀ ਨੰਬਰਦਾਰ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਹਰਵਿੰਦਰ ਸਿੰਘ ਜੀ ਕਾਕਾ ਚੇਅਰਮੈਨ ਮਾਰਕੀਟ ਕਮੇਟੀ ਤਲਵੰਡੀ ਭਾਈ, ਉਹ ਵੀ ਤਸ਼ਰੀਫ ਲਿਆਏ ਹੈ, ਉਹਨਾਂ ਨੂੰ ਜੀ ਆਇਆਂ ਵੈਲਕਮ ਕਹਿੰਦੇ ਆ ਕਾਕਾ ਜੀ। ਔਰ ਉਹਨਾਂ ਦੇ ਨਾਲ ਮਹਿੰਦਰ ਸਿੰਘ ਜੀ ਐਮ ਸੀ ਸਾਹਿਬ, ਉਹਨਾਂ ਦੇ ਨਾਲ ਤਸ਼ਰੀਫ ਲਿਆਏ ਹੈ। ਸੋ ਸਰ ਮੋਸਟ ਵੈਲਕਮ ਤੁਹਾਡਾ ਸਾਰਿਆਂ ਦਾ, ਜਿੰਨੀਆਂ ਵੀ ਸ਼ਖਸੀਅਤਾਂ ਸਾਡੇ ਇੱਥੇ ਬਰਾਜਮਾਨ ਨੇ ਅਤੇ ਇਸ 'ਤੇ ਪਿਛਲੇ ਸਾਲਾਂ ਦੇ ਵਿੱਚ ਵੀ ਸਾਡੇ ਸਿਰ 'ਤੇ ਹੱਥ ਰੱਖਿਆ, ਬੱਚਿਆਂ ਨੂੰ ਸਿੱਧੀ ਲੀਹ ਦਿੱਤੀ ਹੈ ਔਰ ਬੁਰਾਈਆਂ ਦੇ ਖਿਲਾਫ ਡਟਣ ਦਾ ਸਾਨੂੰ ਜਿਹੜਾ ਸੱਦਾ ਦਿੱਤਾ, ਸਾਡਾ ਹੌਸਲਾ ਵਧਾਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਕ ਟੂ ਗਰਾਊਂਡ। ਨਾਲ ਹੀ ਵਿਸ਼ੇਸ਼ ਤੌਰ 'ਤੇ ਕਲੱਬ ਮੈਂਬਰਾਂ ਦਾ ਧੰਨਵਾਦ ਹੈ, ਇਕਬਾਲ, ਜਗਤਾਰ, ਨਰਵੈਰ ਬਰਾੜ, ਗੁਰਸੇਵਕ ਭੱਟੀ ਜੀ, ਕਾਲਾ ਤੇਜਾ ਕਲੇਰ ਜੀ ਤੇ ਮਾਸਟਰ ਸੁਖਦੇਵ ਜੀ, ਕਰਮਜੀਤ ਭੱਟੀ ਜੀ, ਨਾਲ ਸਾਡੇ ਵੀਰ ਹਰਜੀਤ ਮਾਨੇ ਹੋਣਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਲਓ ਮੇਰੇ ਵੀਰੋ, ਇਸ ਸਮੇਂ ਕੋਟ ਸੁਖੀਏ ਦੀ ਧਰਤੀ ਦਾ ਬਰਾੜ ਪਰਿਵਾਰ ਦਾ ਇੱਕ ਕਬੱਡੀ ਦਾ ਖਿਡਾਰੀ, ਬਰਾੜ ਹੀ ਕਹਿ ਦਿੰਦੇ ਇਸ ਕਬੱਡੀ ਦੇ ਖਿਡਾਰੀ ਨੂੰ, ਬਰਾੜ ਦੀ ਪੈਂਦੀ ਹੋਈ ਕਬੱਡੀ, ਇੱਕ ਕੰਨੀ ਤੇ ਸ਼ਿੰਦਾ ਹੈ, ਨਾਲ ਮੇਰੇ ਵੀਰੋ ਭਰੂਰ ਵਾਲਾ ਤੋਤਾ ਹੈ, ਤੇ ਹੁਣ ਦੇਖਾਂਗੇ ਵੀ ਇੱਕ ਪਾਸੇ ਮਾਨਕ ਚੰਦਾ ਵਾਲਾ, ਹੁਣ ਪਤਾ ਲੱਗ ਜਾਣਾ ਟੀਮ ਜਿੱਤੀ ਹਾਰੀ ਦਾ, ਰੇਡ ਮਿਸ ਨਹੀਂ ਕਰਨਾ ਹੁੰਦਾ ਕੰਮ ਖਿਡਾਰੀ ਦਾ, ਪੈਂਦੀ ਹੋਈ ਕਬੱਡੀ ਦੂਸਰੇ ਪਾਸੇ ਬਰਾੜ। ਆਹਾ, ਸਿਆਣੇ ਬੰਦੇ ਕਹਿ ਦਿੰਦੇ ਆ ਅਮਲੀ ਨਵਾਇਆ ਮਾੜਾ ਤੇ ਲੱਕ ਫੜਾਇਆ ਮਾੜਾ, ਜਦੋਂ ਅਮਲੀ ਤੇ ਛਿੱਟੇ ਪੈ ਜਾਣ ਉਹ ਵੀ ਕੰਮ ਦਾ ਨਹੀਂ ਰਹਿੰਦਾ, ਤੇ ਜਦੋਂ ਮੇਰੇ ਵੀਰੋ ਲੱਕ ਫੜਿਆ ਜਾਵੇ ਜ਼ੋਰ ਲਾਉਣ ਦੀ ਲੋੜ ਨਹੀਂ ਪੈਂਦੀ। ਆਹ ਕਬੱਡੀ ਦੇ ਖਿਡਾਰੀ ਦਾ ਪੂਰਾ ਨਾਂ ਗੁਰਵਿੰਦਰ ਸਿੰਘ ਹੈ, ਅਰ ਗਿੰਦਰ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ, ਬਘੇਲਾ ਪਿੰਡ ਹੈ, ਬਘੇਲੇ ਦੀ ਧਰਤੀ ਦਾ ਗਿੰਦਾ, ਤੇ ਦੂਸਰੇ ਪਾਸੇ ਆਹ ਗੱਭਰੂ ਕੌਣ ਹੈ, ਕੋਟ ਸੁਖੀਏ ਦੀ ਧਰਤੀ ਦਾ ਨਿੰਮਾ ਮੇਰੇ ਵੀਰੋ ਇਸ ਸਮੇਂ ਟਰਾਈ ਕਰਦਾ ਹੋਇਆ, ਫੜਿਆ ਹੋਇਆ ਗੁੱਟ, ਲੱਗਦਾ ਹੋਇਆ ਜੱਫਾ, ਬੱਲੇ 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 ਕਰਵਾ ਦਿੱਤੀ ਹੈ, ਇਹਨੂੰ ਕਹਿੰਦੇ ਹੈ ਤੁੰਨ ਕੇ ਜੱਫਾ ਲਾਇਆ ਖਿਡਾਰੀ ਨੇ, ਨਿੰਮਾ ਕੋਟ ਸੁਖੀਏ ਵਾਲਾ ਲਾਉਂਦਾ ਹੋਇਆ ਜੱਫਾ, ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸੋ ਮੇਰੀ ਸਾਰੇ ਅਫੀਸ਼ੀਅਲ ਫੁੱਟਬਾਲ ਦੇ, ਉਹਨਾਂ ਨੂੰ ਬੇਨਤੀ ਕਿਰਪਾ ਕਰਕੇ ਮੰਚ ਦੇ ਨੇੜੇ ਰਹਿਣ, ਜਦੋਂ ਵੀ ਚਾਹ ਪੀਣ ਤੋਂ ਬਾਅਦ ਅਸੀਂ ਤੁਰੰਤ ਇੱਥੇ MLA ਸਾਹਿਬ ਆਉਣਗੇ ਔਰ ਤੁਹਾਡਾ ਸਨਮਾਨ ਕਰਨਗੇ। ਸੋ ਮੈਂ ਹਰਪ੍ਰੀਤ ਸਿੰਘ ਦੇ ਡੈਡੀ ਜੀ ਨੂੰ, ਇੰਜੀਨੀਅਰ ਹਰਪ੍ਰੀਤ ਸਿੰਘ ਔਰ ਮਾਨਯੋਗ MLA ਸਾਹਿਬ, ਅਸੀਂ ਇਸ ਧਰਤੀ ਤੋਂ ਬਹੁਤ ਸਾਰੇ ਮਾਣ ਪ੍ਰਾਪਤ ਕੀਤੇ ਹੈ, ਪਿਛਲੇ ਸਾਲ ਇੱਕ ਇਮਾਨਦਾਰ ਪਟਵਾਰੀ ਨੂੰ ਸਰ ਅਸੀਂ ਸਨਮਾਨਿਤ ਕੀਤਾ ਹੈ ਔਰ ਇਸ ਸਾਲ ਇੰਜੀਨੀਅਰ ਹਰਪ੍ਰੀਤ ਸਿੰਘ ਗਿੱਲ ਨੂੰ ਸਨਮਾਨਿਤ ਕਰ ਰਹੇ ਹਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਉਸਨੇ ਹਾਈਐਸਟ ਮਾਰਕਸ ਦੇ ਵਿੱਚ ਜੋ BTECH ਕੀਤੀ ਹੈ, ਉਸ ਤੋਂ ਬਾਅਦ ਹਾਈਡਰੋ ਪਾਵਰ ਪੋਸਟ ਗ੍ਰੈਜੂਏਟ ਡਿਪਲੋਮੇ 'ਚ ਉਹਨੇ ਫਸਟ ਪੁਜੀਸ਼ਨ ਮਾਰੀ ਹੈ ਇਸ ਪਿੰਡ ਦੇ ਬੱਚੇ ਨੇ। ਔਰ ਕੱਲ ਇੱਕ ਸੰਦੀਪ ਕੌਰ ਲੜਕੀ ਜੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ 'ਚ ਗੋਲਡ ਮੈਡਲ ਹਾਸਲ ਕੀਤਾ, ਜਿਸ ਬੱਚੀ ਨੇ ਫਿਜੈਕਸ ਓਨਰਸ ਦੇ ਵਿੱਚੋਂ ਪੂਰੇ ਪੰਜਾਬ ਦੇ ਪੂਰੇ ਭਾਰਤ ਦੀ ਯੂਨੀਵਰਸਿਟੀ ਵਿਸ਼ਵ ਦੀ ਹੁੰਦੀ ਹੈ ਔਰ ਉਸ ਦੇ ਵਿੱਚ ਉਸ ਬੱਚੀ ਨੇ ਗੋਲਡ ਮੈਡਲ ਹਾਸਲ ਕੀਤਾ, ਕੱਲ੍ਹ ਵੀ ਉਸ ਬੱਚੀ ਨੂੰ ਸਨਮਾਨਿਤ ਕੀਤਾ, ਅੱਜ ਉਹਨੂੰ ਛੁੱਟੀ ਨਹੀਂ ਮਿਲ ਸਕੀ, ਚੰਡੀਗੜ੍ਹ ਗਈ ਹੈ PhD ਕਰਨ ਵਾਸਤੇ ਗਈ ਹੈ। ਅਸੀਂ ਤੁਹਾਨੂੰ ਵੀ ਵਧਾਈ ਦੇਣੀ ਚਾਹੁੰਦੇ ਹਾਂ ਸਰ, ਤੁਸੀਂ ਸਾਡੇ ਲੀਡਰ ਹੋ, ਤੁਸੀਂ ਵੀ ਇਸ ਗਰਾਊਂਡ ਦੇ ਵਿੱਚੋਂ ਇਹ ਹੀਰੇ ਪੈਦਾ ਕੀਤੇ, ਬੱਚੇ ਪੈਦਾ ਕੀਤੇ ਹੈ ਔਰ ਸਿਰ 'ਤੇ ਹੱਥ ਰੱਖਿਆ, ਉਹਨਾਂ ਦਾ ਹੌਸਲਾ ਬੁਲੰਦ ਰੱਖਿਆ, ਅੱਜ ਵੀ ਅਸੀਂ ਇਹ ਮਾਣ ਅਤੇ ਫਖਰ ਹਾਸਲ ਕਰਾਂਗੇ ਇਹਨਾਂ ਇੰਜੀਨੀਅਰ ਗੁਰਪ੍ਰੀਤ ਸਿੰਘ ਦੇ, ਕਿਸੇ ਕਾਰਨ ਪ੍ਰੋਜੈਕਟ ਦੇ ਵਿੱਚ ਹੈ, ਉਹਨਾਂ ਨੂੰ ਛੁੱਟੀ ਨਹੀਂ ਮਿਲ ਸਕੀ, ਉਹਨਾਂ ਦੇ ਮਾਤਾ ਪਿਤਾ ਜੀ ਇਹ ਇਨਾਮ ਲੈਣ ਵਾਸਤੇ ਕਿਰਪਾ ਕਰਕੇ ਮੰਚ ਦੇ ਨਜ਼ਦੀਕ ਰਹਿਣ। ਬਹੁਤ ਵਧੀਆ ਮੁਕਾਬਲਾ ਜਿਹੜਾ ਖੇਡਿਆ ਜਾ ਰਿਹਾ, ਪੰਜਾਬ ਸਰਕਾਰ ਨੇ ਕਹਿੰਦੇ ਇਸ ਕਬੱਡੀ ਨੂੰ ਬਹੁਤ ਵੱਡਾ ਮਾਣ ਦਿੱਤਾ ਹੈ। ਆਹ ਗੱਭਰੂ ਮੇਰੇ ਵੀਰੋ, ਪਿਛਲੇ ਦਿਨੀ ਟੀਮਾਂ ਵਾਲੀ ਦੇ ਕਬੱਡੀ ਕੱਪ ਦਾ ਮੋਟਰਸਾਈਕਲ ਜੇਤੂ ਖਿਡਾਰੀ ਹੈ, ਜਿਸ ਖਿਡਾਰੀ ਨੇ ਹੁਣ ਜੱਫਾ ਲਾਇਆ, ਤੋਤਾ ਭਲੂਰ ਦੀ ਧਰਤੀ ਦਾ ਮੋਟਰਸਾਈਕਲ ਜਿੱਤਿਆ ਟੀਮਾਂ ਵਾਲੀ ਦੇ ਕਬੱਡੀ ਕੱਪ ਤੋਂ, ਔਰ ਮੋਟਰਸਾਈਕਲ ਜਿੱਤ ਕੇ ਕਹਿੰਦੇ ਵਧੀਆ ਪ੍ਰਦਰਸ਼ਨ ਕੀਤਾ ਹੈ। ਨਾ ਮਰਦਾ ਖਿਡਾਰੀਆਂ ਦਾ ਸੰਧੂ ਪਰਿਵਾਰ ਦਾ ਇਹ ਕਬੱਡੀ ਦਾ ਖਿਡਾਰੀ ਅਗਲੀ ਰੇਡ ਪਾਉਣ ਦੇ ਲਈ ਚੱਲਿਆ ਹੈ,
ਅਮਨ ਸੰਧੂ ਕਹਿ ਦਿੰਦੇ ਇਸ ਕਬੱਡੀ ਦੇ ਖਿਡਾਰੀ ਨੂੰ। ਪੱਤਰਕਾਰ ਸਭਾ ਨੂੰ ਬੇਨਤੀ ਹੈ ਕਿ ਦੋਨੋਂ ਸ਼ਖਸੀਅਤਾਂ ਜੋ ਅਸੀਂ ਵਿਦਿਅਕ ਅਦਾਰਿਆਂ ਦੇ ਵਿੱਚੋਂ ਇਹ ਸਿਲੈਕਟ ਸਨਮਾਨਿਤ ਕੀਤੀਆਂ, ਕਿਰਪਾ ਕਰਕੇ ਉਹ ਭੁਪਿੰਦਰ ਜੀ ਤੋਂ ਨਾਮ ਜ਼ਰੂਰ ਨੋਟ ਕਰਨ। ਹਾਂਜੀ, ਉਧਰ ਸਾਡੇ ਜੋਗਿੰਦਰ ਸਿੰਘ ਜੀ ਜਿੰਦੂ MLA ਸਾਹਿਬ ਬੈਠੇ ਹੈ। ਕਿਸੇ ਸ਼ਹਿਰ ਨੇ ਸਰਕਾਰ ਦੇ ਬਾਰੇ ਬਹੁਤ ਸੋਹਣੀਆਂ ਲੈਣਾਂ ਲਿਖੀਆਂ, ਕਹਿੰਦਾ ਸੁਖਵੀਰ ਬਾਦਲ ਜੀ ਵਰਗੇ ਹੋਣ ਨੇਤਾ, ਮੱਲਾਂ ਜੱਗ ਤੇ ਮਾਰੀਆਂ ਵੱਡੀਆਂ ਨੇ, ਕਾਇਮ ਰਹਿਣੀਆਂ ਇਸ ਜਹਾਨ ਅੰਦਰ ਝੰਡੀਆਂ ਜੋ ਵਿਕਾਸ ਦੀਆਂ ਗੱਡੀਆਂ ਨੇ, ਜਵਾਨੀ ਦੇਸ਼ ਦੀ ਸਿੱਧੇ ਰਾਹ ਪੈ ਗਈ, ਆਸਾ ਕੁੱਲ ਜਹਾਨ ਨੂੰ ਬੱਝੀਆਂ ਨੇ, ਰਾਜਨ ਹੇੜੀਓ ਸਰਕਾਰ ਦੀ ਦੇਣ ਵੱਡੀ ਤੇ ਪਹੁੰਚੀਆਂ ਮਹਿੰਗੇ ਮੁੱਲ ਕਬੱਡੀਆਂ ਨੇ, ਰਾਜਨ ਹੇੜੀਓ ਸਰਕਾਰ ਦੀ ਦੇਣ ਵੱਡੀ ਤੇ ਪਹੁੰਚੀਆਂ ਮਹਿੰਗੇ ਮੁੱਲ ਕਬੱਡੀਆਂ ਨੇ। ਅੱਜ ਕਰੋੜਾਂ ਦੀ ਕਬੱਡੀ ਮੇਰੇ ਵੀਰਿਓ, ਹੁਣ ਦੇਖਾਂਗੇ ਵੀ ਜੱਜ ਰਣ ਸਿੰਘ ਵਾਲੇ ਦੀ ਧਰਤੀ ਦਾ ਕਬੱਡੀ ਪਾਉਂਦਾ ਹੋਇਆ ਸ਼ਿੰਦਾ ਸ਼ਿੰਦਾ ਖੋਸੇ ਰਣਧੀਰ ਵਾਲਾ ਕਿ ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ, ਨਵਾਂ ਲੈ ਲਿਆ ਟਰੱਕ ਸ਼ਿੰਦੇ ਯਾਰ ਨੇ, ਨੀ ਬਾਬਿਆਂ ਦੇ ਚੱਲ ਚੱਲੀਏ। ਅਗਲੀ ਕਬੱਡੀ ਗਿੰਦਰ ਬਘੇਲੇ ਦੀ ਧਰਤੀ ਦਾ, ਗਿੰਦਰ ਗੁਰਵਿੰਦਰ ਸਿੰਘ ਪੂਰਾ ਨਾਮ ਹੈ ਪਰ ਕਬੱਡੀ ਦੇ ਮੈਦਾਨਾਂ ਦੇ ਵਿੱਚ ਗਿੰਦਰ ਦੇ ਤੌਰ ਤੇ ਜਾਣਿਆ ਜਾਂਦਾ, ਬਘੇਲੇ ਦੀ ਧਰਤੀ ਦਾ ਗਿੰਦਰ। ਸਰਾਵਾਂ ਦੀ ਧਰਤੀ ਦਾ ਲੱਖਾਂ ਘੂਰੀਆਂ ਮਾਰਦਾ ਹੈ, ਨਾਲ ਮੇਰੇ ਵੀਰੋ ਨਿੰਮਾ ਹੈ, ਪਰ ਕਹਿੰਦੇ ਵੀ ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਆੜਿਆ ਤੀਜੇ ਦਾ ਨੰਬਰ। ਗਿੰਦਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ, ਬਿਹਤਰੀਨ ਪ੍ਰਦਰਸ਼ਨ ਔਰ ਕਬੱਡੀ ਦਾ ਗਰਾਊਂਡ ਕਹਿੰਦੇ ਸਜਿਆ ਪਿਆ ਸੱਜ ਵਿਆਹੀ ਮੁਟਿਆਰ ਦੀ ਤਰ੍ਹਾਂ, ਲਾਈਟਾਂ ਦੀ ਹੈਲੋ ਦੂ ਦੀਆਂ ਰੌਸ਼ਨੀ ਦੇ ਵਿੱਚ ਜਿਹੜਾ ਕਬੱਡੀ ਦਾ ਮੈਚ ਖੇਡਿਆ ਜਾ ਰਿਹਾ। ਹੈਲੋ, ਜੋ ਲਾਈਟ ਸਰਵਿਸ ਵਾਲੇ ਮੈਂਬਰ ਨੇ ਉਹਨਾਂ ਨੂੰ ਬੇਨਤੀ ਹੈ ਕਿ ਇੱਕ ਜੋ ਲਾਈਟ ਪਾਸੇ ਆ ਉਹਦਾ ਮੂੰਹ ਸੜਕ ਵੱਲੋਂ ਕੀਤਾ ਪਿਆ, ਉਹਦਾ ਸਿੱਧਾ ਗਰਾਊਂਡ ਤੇ ਰੌਸ਼ਨੀ ਪਾਈ ਜਾਵੇ ਜੀ। ਲਾਈਟ ਵਾਲੇ ਸਰ ਪ੍ਰਬੰਧਕਾਂ ਨੂੰ ਬੇਨਤੀ ਆ ਕਿ ਉਹ ਸਹੀ ਕੀਤੀ ਜਾਵੇ ਜਾ ਕੇ। ਹਾਂਜੀ, ਇੱਕ ਲਾਈਟਾਂ ਦੀ ਜਿਹੜੀ ਰੌਸ਼ਨੀ ਆ, ਮੇਰੀ ਬੇਨਤੀ ਆ ਵੀ ਸਾਰੇ ਦਰਸ਼ਕ ਤੁਸੀਂ ਬੈਠੇ ਹੋ, ਕਬੱਡੀ ਨੂੰ ਪਿਆਰ ਕਰਦੇ ਹੋ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜੀਆਂ ਨੂੰ ਆਖਦੇ ਆ ਤੁਹਾਡਾ ਦੇਣ ਨਹੀਂ ਦਿੱਤਾ ਜਾ ਸਕਦਾ, ਜਿੰਨੇ ਦਰਸ਼ਕ ਵੀਰ ਜਿਨ੍ਹਾਂ ਨੇ ਬਹੁਤ ਵੱਡਾ ਪਿਆਰ ਦਿੱਤਾ ਕਬੱਡੀ ਨੂੰ, ਇੰਨਾ ਹੁਲਾਰਾ ਦਿੱਤਾ ਕਿ ਕਬੱਡੀ ਅੱਜ। ਹੈਲੋ, ਸੋ ਮੈਂ ਅੱਜ ਇਸ ਇਵੈਂਟ ਦੇ ਸਤਿਕਾਰਯੋਗ ਮੁੱਖ ਮਹਿਮਾਨ ਜੀ ਸ੍ਰੀ ਜੋਗਿੰਦਰ ਸਿੰਘ ਜੀ ਜਿੰਦੂ MLA ਫਿਰੋਜ਼ਪੁਰ ਦਿਹਾਤੀ ਜੀ ਨੂੰ ਮਾਨ ਪੱਤਰ ਪੇਸ਼ ਕਰ ਰਿਹਾ। ਸਤਿਕਾਰਯੋਗ ਜੋਗਿੰਦਰ ਸਿੰਘ ਜੀ ਜਿੰਦੂ MLA ਸਾਹਿਬ ਫਿਰੋਜ਼ਪੁਰ ਦਿਹਾਤੀ ਜੀ, ਉਹ ਅਸੀਂ ਸ਼ਹੀਦ ਭਗਤ ਸਿੰਘ ਯੂਥ ਕਲੱਬ ਪਿੰਡ ਗਿੱਲ ਸਮੂਹ ਗ੍ਰਾਮ ਪੰਚਾਇਤ ਸਮੂਹ ਨਗਰ ਨਿਵਾਸੀ ਆਪ ਜੀ ਵੱਲੋਂ 19ਵੇਂ ਫੁੱਟਬਾਲ ਵਾਲੀਬਾਲ ਅਤੇ ਕਬੱਡੀ ਟੂਰਨਾਮੈਂਟ ਦੇ ਇਨਾਮ ਵੰਡ ਸਮਾਰੋਹ ਵਿੱਚ ਆਪਣਾ ਕੀਮਤੀ ਸਮਾਂ ਦੇ ਕੇ ਤਸ਼ਰੀਫ ਲਿਆਉਣ ਤੇ ਤਹਿ ਦਿਲੋਂ ਧੰਨਵਾਦੀ ਹਾਂ। ਬੇਨਤੀ ਹੈ ਕਿ ਇਹ ਪਿੰਡ ਜ਼ਿਲ੍ਹਾ ਫਿਰੋਜ਼ਪੁਰ ਦੀ ਹੱਦ ਤੇ ਹੋਣ ਕਰਕੇ ਬਹੁਤ ਸਾਰੀਆਂ ਸਹੂਲਤਾਂ ਪੱਖੋਂ ਪਛੜਿਆ ਹੋਇਆ ਹੈ, ਇਸ ਲਈ ਬੇਨਤੀ ਹੈ ਕਿ ਇਸ ਪਿੰਡ ਦੇ ਵਿਕਾਸ ਵਿੱਚ ਜੋ ਅਧੂਰਾਪਣ ਹੈ ਆਪ ਉਸਨੂੰ ਜ਼ਰੂਰ ਪੂਰਾ ਕਰੋਗੇ, ਜਿਸ ਨਾਲ ਪਿੰਡ ਵਾਸੀਆਂ ਦਾ ਮਨੋਬਲ ਹੋਰ ਉੱਚਾ ਹੋਵੇਗਾ। ਇਸ ਪਿੰਡ ਦੀ ਨੌਜਵਾਨ ਪੀੜ੍ਹੀ ਨੇ ਕੁਝ ਸਮਾਜ ਸੇਵੀ ਸੰਸਥਾਵਾਂ ਤੋਂ ਪ੍ਰੇਰਣਾ ਲੈ ਕੇ ਵਿਕਾਸ ਦੇ ਹੇਠ ਲਿਖੇ ਕੰਮ ਕੀਤੇ ਹਨ। ਪੰਚਾਇਤ ਅਤੇ ਸਰਕਾਰ ਦੇ ਸਹਿਯੋਗ ਨਾਲ ਟਿੱਬਿਆਂ ਵਾਲੀ ਜ਼ਮੀਨ ਨੂੰ ਮੌਜੂਦਾ ਗਰਾਊਂਡ ਫੁੱਟਬਾਲ ਗਰਾਊਂਡ ਵਾਲੀਬਾਲ ਗਰਾਊਂਡ ਕਬੱਡੀ ਗਰਾਊਂਡ ਵਿੱਚ ਤਬਦੀਲ ਕੀਤਾ। ਕਲੱਬ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਅੱਜ ਅਸੀਂ 19ਵਾਂ ਟੂਰਨਾਮੈਂਟ ਕਰਵਾ ਰਹੇ ਹਾਂ। ਸ਼ਹੀਦ ਭਗਤ ਸਿੰਘ ਯੂਥ ਕਲੱਬ ਵੱਲੋਂ ਪਲਸ ਪੋਲੀਓ ਮੁਹਿੰਮ 'ਚ ਯੋਗਦਾਨ ਪਾਇਆ ਗਿਆ, ਖੂਨਦਾਨ ਕੈਂਪ ਲਗਾਇਆ ਗਿਆ, ਪੰਚਾਇਤ ਘਰ ਖੇਡ ਸਟੇਡੀਅਮ ਸ਼ਮਸ਼ਾਨ ਘਾਟ ਅਤੇ ਪਿੰਡ ਦੀਆਂ ਸਾਂਝੀਆਂ ਥਾਵਾਂ 'ਤੇ ਪੌਦੇ ਲਗਾਏ ਗਏ। ਪਿੰਡ ਦੇ ਵਿਕਾਸ ਲਈ ਜੋ ਕੁਝ ਹੋਣਾ ਬਾਕੀ ਉਹ ਮੰਗਾਂ ਦੇ ਰੂਪ ਵਿੱਚ ਆਪ ਜੀ ਦੇ ਧਿਆਨ ਵਿੱਚ ਲਿਆਉਂਦੇ ਹੋਏ ਬੇਨਤੀ ਕਰਦੇ ਹਾਂ ਕਿ ਆਪ ਇਹਨਾਂ ਮੰਗਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕਰੋਗੇ। ਪਿੰਡ ਗਿੱਲ ਦੇ 12ਵੀਂ ਜਮਾਤ ਤੋਂ ਲੈ ਕੇ BA BSc BEd MA MSc MPhil ਤੱਕ ਦੇ ਯੋਗ ਬੱਚਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ ਜੀ। ਸਰਕਾਰੀ ਹਾਈ ਸਕੂਲ ਵਿੱਚ ਅੰਗਰੇਜ਼ੀ ਅਧਿਆਪਕ, ਸਮਾਜਿਕ ਸਿੱਖਿਆ ਅਧਿਆਪਕ, ਸਰੀਰਕ ਸਿੱਖਿਆ ਅਧਿਆਪਕ, ਕੰਪਿਊਟਰ ਅਧਿਆਪਕ, ਚਪੜਾਸੀ, ਮਾਲੀ ਅਤੇ ਚੌਂਕੀਦਾਰ ਦੀਆਂ ਸਾਮੀਆਂ ਕਾਫੀ ਦੇਰ ਤੋਂ ਖਾਲੀ ਪਈਆਂ ਹਨ, ਜਲਦੀ ਭਰਨ ਦੀ ਕਿਰਪਾਲਤਾ ਕਰਨੀ ਜੀ ਤਾਂ ਜੋ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਨਾ ਹੋ ਸਕੇ। ਪਿੰਡ ਗਿੱਲ ਵਿੱਚ ਮਨੁੱਖੀ ਸਿਹਤ ਸਹੂਲਤਾਂ ਲਈ ਡਿਸਪੈਂਸਰੀ ਅਤੇ ਪਸ਼ੂ ਧਨ ਲਈ ਇੱਕ ਪਸ਼ੂ ਹਸਪਤਾਲ ਬਣਾਇਆ ਜਾਵੇ ਜੀ। ਪਿੰਡ ਦੇ ਪੰਚਾਇਤ ਘਰ ਵਿੱਚ ਲਾਇਬ੍ਰੇਰੀ ਦਾ ਕਮਰਾ ਬਣਾਉਣ ਵਾਸਤੇ ਗ੍ਰਾਂਟ ਦਿੱਤੀ ਜਾਵੇ ਜੀ ਅਤੇ ਕਿਤਾਬਾਂ ਮੁਹੱਈਆ ਕਰਾਈਆਂ ਜਾਣ ਤਾਂ ਜੋ ਨੌਜਵਾਨ ਪੀੜ੍ਹੀ ਨਸ਼ਿਆਂ ਤੋਂ ਬਚ ਸਕੇ। ਪਿੰਡ ਗਿੱਲ ਦੇ ਲੋਕਾਂ ਦੀ ਮੰਗ ਹੈ ਕਿ ਪਿੰਡ ਗਿੱਲ ਵਿੱਚੋਂ ਸ਼ਰਾਬ ਦਾ ਠੇਕਾ ਪੱਕੇ ਤੌਰ 'ਤੇ ਚੁੱਕਿਆ ਜਾਵੇ ਜੀ ਤਾਂ ਜੋ ਮਾਪਿਆਂ ਦੇ ਬੁੱਝ ਰਹੇ ਚਿਰਾਗਾਂ ਨੂੰ ਬੁਝਾਇਆ ਜਾ ਸਕੇ। ਧਰਮਸ਼ਾਲਾ ਦੇ ਵਿੱਚ ਫਰਸ਼ ਲਗਾਉਣ ਲਈ ਯੋਗ ਗ੍ਰਾਂਟ ਦਿੱਤੀ ਜਾਵੇ ਜੀ। ਪ੍ਰਾਇਮਰੀ ਸਕੂਲ ਤੋਂ ਲੈ ਕੇ ਗੁਰਦੁਆਰਾ ਗੁਰੂਸਰ ਸਾਹਿਬ ਤੱਕ 400 ਮੀਟਰ ਕੱਚੇ ਟੋਟੇ 'ਤੇ ਸੜਕ ਬਣਾ ਕੇ ਪੱਕਾ ਕੀਤਾ ਜਾਵੇ ਜੀ। ਸ਼ਹੀਦ ਭਗਤ ਸਿੰਘ ਯੂਥ ਕਲੱਬ ਪਿੰਡ ਗਿੱਲ ਨੂੰ ਯੋਗ ਵਿੱਤੀ ਸਹਾਇਤਾ ਦਿੱਤੀ ਜਾਵੇ ਜੀ। ਸ਼ਮਸ਼ਾਨ ਘਾਟ ਦੇ ਰਸਤੇ ਦੀ ਅਧੂਰੀ ਇੱਟਾਂ ਦੀ ਚਿਣਾਈ ਨੂੰ ਪੂਰਾ ਕੀਤਾ ਜਾਵੇ ਜੀ। ਮੁਦਕੀ ਬੱਸ ਸਟੈਂਡ ਤੋਂ ਪਿੰਡ ਗਿੱਲ ਤੱਕ ਸੜਕ ਬਹੁਤ ਖਸਤਾ ਹਾਲਤ ਅਤੇ ਨੀਵੀਂ ਹੈ।
ਉਸ ਨੂੰ ਉੱਚਾ ਕਰਕੇ ਬਣਾਇਆ ਜਾਵੇ ਜੀ। ਅੰਤ ਵਿੱਚ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਦੇ ਹੋਏ ਇਹ ਭਰੋਸਾ ਦਵਾਓਗੀ ਕਿ ਇਹ ਮੰਗਾਂ ਜਲਦੀ ਪੂਰੀਆਂ ਹੋ ਜਾਣਗੀਆਂ। ਅੰਤ ਵਿੱਚ ਅਸੀਂ ਫਿਰ ਆਪ ਜੀ ਦਾ ਇਸ ਖੇਡ ਮੇਲੇ ਵਿੱਚ ਤਸ਼ਰੀਫ ਲਿਆਉਣ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਗ੍ਰਾਮ ਪੰਚਾਇਤ ਅਤੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਪਿੰਡ ਗਿੱਲ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵੱਲੋਂ ਹਰਜੀਤ ਸਿੰਘ ਮਾਣਾ ਸ਼ਹੀਦ ਭਗਤ ਸਿੰਘ ਯੂਥ ਕਲੱਬ ਦੇ ਪ੍ਰਧਾਨ ਸਰਪੰਚ ਸਰਦਾਰ ਗੁਰਨਾਮ ਸਿੰਘ ਜੀ ਤੇ ਸਮੂਹ ਗ੍ਰਾਮ ਪੰਚਾਇਤ ਨਗਰ ਨਿਵਾਸੀ ਪਿੰਡ ਗਿੱਲ। ਲੋ ਪ੍ਰਧਾਨ ਜੀ ਆਪਣਾ ਮਾਨ ਪੱਤਰ ਪ੍ਰਧਾਨ ਜੀ ਨੂੰ ਬੇਨਤੀ ਹੈ, ਹਰਵਿੰਦਰ ਸਿੰਘ ਜੀ ਨੂੰ, ਗੁਰਮੇਲ ਸਿੰਘ ਜੀ ਸਾਡੇ ਕਲੱਬ ਦੇ ਮੀਤ ਪ੍ਰਧਾਨ, ਉਹਨਾਂ ਨੂੰ ਬੇਨਤੀ ਹੈ। ਮਾਨਯੋਗ ਮੁੱਖ ਮਹਿਮਾਨ ਜੀ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ MLA ਸਾਹਿਬ ਨੂੰ, ਫਿਰੋਜ਼ਪੁਰ ਦਿਹਾਤੀ ਜੀ ਨੂੰ, ਇੱਕ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਇੱਕ ਮੰਤਰੀ ਸਾਹਿਬ ਤੋਂ ਇੱਕ MLA ਸਾਹਿਬ ਤੋਂ ਮੁਖੀ ਹੋਣ ਦੇ ਨਾਤੇ ਪਿੰਡ ਤੋਂ ਕੁਛ ਮੰਗਿਆ ਜਾਂਦਾ ਹੈ, ਆਪਣੇ ਪਰਿਵਾਰ ਤੋਂ ਬੱਚਾ ਮੰਗਦਾ ਹੈ, ਆਪਣੇ ਪਿਤਾ ਤੋਂ ਬੱਚਾ ਮੰਗਦਾ ਹੈ, ਇਸੇ ਤਰ੍ਹਾਂ ਇਹ ਰਿਸ਼ਤਾ ਜੁੜਿਆ ਹੋਇਆ ਹੈ। ਇਹ ਰਿਸ਼ਤਾ ਵੀ ਇੰਨਾ ਪੀਟਾ ਹੈ ਕਿ ਆਪਣੇ ਪਰਿਵਾਰ ਦੇ ਮੁਖੀ ਤੋਂ, ਚਾਹੇ ਪਰਿਵਾਰ ਦੇ ਮੁਖੀ ਨਾਲ ਪੁੱਤਰ ਦੀ ਕੋਈ ਗੱਲਬਾਤ ਹੋਵੇ, ਪਰ ਪੁੱਤਰ ਨੂੰ ਪਿਓ ਫਿਰ ਵੀ ਨਵਾਜਦਾ ਹੈ, ਹਰ ਗੱਲ ਨਾਲ ਨਵਾਜਦਾ ਹੈ। ਇਹੀ ਰਿਸ਼ਤਾ ਲੀਡਰ ਸਾਹਿਬਾਨ ਦੇ ਨਾਲ। ਹਾਂਜੀ ਮੈਂ ਟੂ ਗਰਾਊਂਡ ਲਾ ਮੇਰੇ ਵੀਰੋ, ਸਰਾਵਾਂ ਦੀ ਧਰਤੀ ਦਾ ਲੱਖਾ ਹੈ ਜਿਸ ਖਿਡਾਰੀ ਨੇ ਕਹਿੰਦੇ ਕਬੱਡੀ ਓਪਨ ਦੇ ਵਿੱਚ ਹੁਣੇ ਹੁਣੇ ਕਦਮ ਰੱਖਿਆ ਹੈ, ਇੱਕ ਮੋਟਰਸਾਈਕਲ ਜਿੱਤਿਆ ਇਸ ਖਿਡਾਰੀ ਨੇ। ਸੋ ਮੈਂ ਹੁਣ ਬੇਨਤੀ ਕਰਾਂਗਾ ਅੱਜ ਦੇ ਮੁੱਖ ਮਹਿਮਾਨ ਸਰਦਾਰ ਜੋਗਿੰਦਰ ਸਿੰਘ ਜੀ ਜਿੰਦੂ MLA ਹਲਕਾ ਫਿਰੋਜ਼ਪੁਰ ਦਿਹਾਤੀ, ਇਹਨਾਂ ਖਿਡਾਰੀਆਂ ਨੂੰ, ਨਗਰ ਨਿਵਾਸੀਆਂ ਨੂੰ ਸ਼ਾਬਾਸ਼ ਦੇਣਗੇ ਸਤਿਕਾਰਯੋਗ MLA ਸਾਹਿਬ। ਬਹੁਤ ਹੀ ਮਾਣਯੋਗ ਇਸ ਨਗਰ ਦੇ ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਇਸ ਕਲੱਬ ਦੇ ਬਹੁਤ ਹੀ ਮਾਣਯੋਗ ਪ੍ਰਧਾਨ, ਉਹਨਾਂ ਦੀ ਸਮੁੱਚੀ ਟੀਮ, ਮੇਰੇ ਨਾਲ ਆਏ ਸਰਦਾਰ ਗੁਰਮੀਤ ਸਿੰਘ ਜੀ, ਪ੍ਰਧਾਨ ਮੁਦਕੀ ਕੀਰਤ ਸਿੰਘ ਜੀ, ਕਾਕਾ ਤਲਵੰਡੀ ਭਾਈ ਚੇਅਰਮੈਨ ਮਾਰਕ ਕਮੇਟੀ, ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਭੁਪਿੰਦਰ ਸਿੰਘ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਜਗਜੀਤ ਸਿੰਘ ਜੀ ਜ਼ਿਲ੍ਹਾ ਪ੍ਰੀਸ਼ਦ ਮੈਂਬਰ, ਔਰ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਔਰ ਨਗਰ ਨਿਵਾਸੀ ਮੇਰੇ ਵੀਰੋ, ਇਲਾਕਾ ਨਿਵਾਸੀਓ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕਲੱਬ ਦਾ, ਪੰਚਾਇਤ ਦਾ, ਔਰ ਨਗਰ ਨਿਵਾਸੀ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਬੁਲਾ ਕੇ ਮਾਣ ਤੇ ਸਨਮਾਨ ਦਿੱਤਾ, ਮੈਂ ਬਹੁਤ ਧੰਨਵਾਦ ਕਰਦਾ। ਮੇਰੇ ਵੀਰ ਨੇ ਕੁਛ ਪਿੰਡ ਦੀਆਂ ਮੁਸ਼ਕਲਾਂ ਦੱਸੀਆਂ, ਪੂਰੀ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੀ ਵੱਧ ਤੋਂ ਵੱਧ ਇਸ ਨਗਰ ਦੀਆਂ ਜਿਹੜੀਆਂ ਮੰਗਾਂ ਉਹਨਾਂ ਨੂੰ ਪੂਰੀਆਂ ਕੀਤੀਆਂ ਜਾਵੇ। ਔਰ ਆਪਣੇ ਵੱਲੋਂ ਮੈਂ 51,000 ਰੁਪਈਆ ਇਸ ਕਲੱਬ ਨੂੰ ਦੇ ਕੇ ਜਾਂਦਾ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਨਗਰ ਹਰੇਕ ਸਾਲ, ਹਰ ਸਾਲ ਇਹ ਖੇਡ ਮੇਲਾ ਕਰਾਉਂਦੇ ਹੈ, ਗੇਮਾਂ ਕਰਾਉਂਦੇ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿਉਂਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਜਿਹੜੀ ਕਬੱਡੀ ਹੈ ਲੱਖਾਂ ਤੋਂ ਕਰੋੜਾਂ ਦੇ ਵਿੱਚ ਪਹੁੰਚਾਈ ਹੈ, ਇਹ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹ ਵਧਾਈ ਦੇ ਪਾਤਰ ਹੈ ਕਿਉਂਕਿ ਉਹ ਚਾਹੁੰਦੇ ਹੈ ਕਿ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਵੀਰ ਨੇ ਇਹ ਖੇਡਾਂ ਵਾਲੇ ਪਾਸੇ ਆਉਣ ਤੇ ਜਿਹੜੇ ਨਸ਼ਿਆਂ ਵਾਲੇ ਪਾਸਿਓਂ ਹਟ ਕੇ ਤੇ ਗੇਮਾਂ ਵਾਲੇ ਪਾਸੇ ਆਉਣ। ਮੈਂ ਇਹਨਾਂ ਵੀਰਾਂ ਦਾ ਵੀ, ਖਿਡਾਰੀ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਚੰਗੇ ਕੰਮ ਤੇ ਲੱਗੇ ਆ ਔਰ ਚੰਗੀ ਪ੍ਰੇਰਣਾ ਦੇ ਨਾਲ ਆਪਣੇ ਪਿੰਡਾਂ 'ਚ ਤੇ ਆਪਣੇ ਸ਼ਹਿਰਾਂ ਦੇ ਵਿੱਚ ਤੇ ਆਪਣੇ ਪੰਜਾਬ ਦਾ ਜਿਹੜਾ ਨਾਂ ਰੋਸ਼ਨ ਕਰਦੇ ਆ। ਇੰਨੀਆਂ ਹੀ ਗੱਲਾਂ ਕਹਿੰਦਾ ਫਤਿਹ ਬਰਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਮਾਨਯੋਗ ਐਮਐਲਏ ਸਾਹਿਬ ਤੁਸੀਂ ਤਸ਼ਰੀਫ ਲਿਆਏ ਸੋ ਮੈਂ ਹੁਣ ਸੋ ਸਨਮਾਨ ਮੰਚ ਤੇ ਕਿਰਪਾ ਕਰਕੇ ਜਿਨ੍ਹਾਂ ਸ਼ਖਸੀਅਤਾਂ ਨੂੰ ਅਸੀਂ ਪਹਿਲਾਂ ਅਨਾਊਂਸ ਕੀਤਾ ਹੈ ਕਿਰਪਾ ਕਰਕੇ ਜੋ ਆਪਣੀ ਲੋਹੇ ਦੀ ਗ੍ਰਿਲ ਲੱਗੀ ਆ ਉਹਦੇ ਅੰਦਰ ਕਿਰਪਾ ਕਰਕੇ ਤਸ਼ਰੀਫ ਲੈ ਆਉਣ ਤਾਂ ਜੋ ਐਮਐਲਏ ਸਾਹਿਬ ਕੋਲ ਟਾਈਮ ਬਹੁਤ ਘੱਟ ਹੈ ਹੋਰ ਵੀ ਫੰਕਸ਼ਨ ਉਹਨਾਂ ਨੇ ਅਟੈਂਡ ਕਰਨੇ ਹੈ ਕਿਰਪਾ ਕਰਕੇ ਮੰਚ ਦੇ ਨਜ਼ਦੀਕ ਰਹਿਣ ਜਿਨ੍ਹਾਂ ਵੀ ਵਿਅਕਤੀਆਂ ਦੇ ਅਸੀਂ ਪਹਿਲਾਂ ਨਾਮ ਅਨਾਊਂਸ ਕੀਤੇ ਹੈ ਸੋ ਮੈਂ ਹੁਣ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਕਬੱਡੀ ਦੀਆਂ ਦੋਨੇ ਟੀਮਾਂ ਨੂੰ ਲਾਈਨ ਅਪ ਕੀਤਾ ਜਾਵੇ ਤੇ ਜਿਨ੍ਹਾਂ ਵਿਅਕਤੀਆਂ ਦੇ ਸਨਮਾਨ ਅਸੀਂ ਪਹਿਲਾਂ ਅਨਾਊਂਸ ਕੀਤੇ ਹੈ ਉਹ ਕਿਰਪਾ ਕਰਕੇ ਗ੍ਰਿਲ ਦੇ ਨਾਲ ਅੰਦਰ ਬਾਹਰ ਆ ਕੇ ਖੜ ਜਾਣ ਤਾਂ ਜੋ ਸਨਮਾਨ ਮੰਚ ਤੇ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ ਪਟਵਾਰੀ ਸਾਹਿਬ ਦਰਸ਼ਕ ਵੀਰ ਇਹ ਕਹਿ ਰਹੇ ਵੀ ਆ ਮੈਚ ਅਸੀਂ ਦੇਖਣਾ ਜੇ ਤੁਹਾਡੀ ਇਜਾਜ਼ਤ ਹੋਵੇ ਜਿਵੇਂ ਤੁਸੀਂ ਕਹੋ ਮੈਚ ਨਾਲ ਨਾਲ ਚੱਲੀ ਜਾਣੇ ਆਪਾਂ ਸਾਰੇ ਕੰਮ ਕਰਨੇ ਆ ਠੀਕ ਹੈ ਟਾਈਮ ਲੇਟ ਹੋ ਰਿਹਾ ਖੇਡ ਦੇ ਨਾਲ ਨਾਲ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹਾਂਜੀ ਹਾਂਜੀ ਇਹ ਜ਼ਰੂਰ ਹੈ ਨਹੀਂ ਉੱਥੇ ਸਨਮਾਨ ਮੰਚ ਤੇ ਉਹਨਾਂ ਟਾਈਮ ਪਟਵਾਰੀ ਸਾਹਿਬ ਆਪਾਂ ਕਮੈਂਟਰੀ ਕਰ ਲਈਏ ਜੀ ਤੁਸੀਂ ਉਹਨਾਂ ਟਾਈਮ ਪਟਵਾਰੀ ਸਾਹਿਬ ਪਟਵਾਰੀ ਸਾਹਿਬ ਉਹਨਾਂ ਟਾਈਮ ਕਮੈਂਟਰੀ ਸ਼ੁਰੂ ਕਰ ਲਈਏ ਜੀ ਲਾ ਮੈਚ ਜਿਹੜਾ ਟੀਮਾਂ ਲਾਈਨ ਅਪ ਕਰੋ ਜੀ ਅਸੀਂ ਆਪਣੇ ਕਲੱਬ ਵੱਲੋਂ ਅੱਜ ਦੇ ਮੁੱਖ ਮਹਿਮਾਨ ਜੀ ਨੇ ਸਾਨੂੰ 50,000 ਰੁਪਇਆ 51,000 ਰੁਪਇਆ ਕਲੱਬ ਨੂੰ ਅਨਾਊਂਸ ਕੀਤਾ ਹੈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਔਰ ਇਸ ਟੂਰਨਾਮੈਂਟ ਦੀ ਮਿੱਠੀ ਮਿੱਠੀ ਯਾਦ ਦੋ ਦੀ ਇੱਕ ਟਰੋਫੀ ਅਸੀਂ ਉਹਨਾਂ ਨੂੰ ਹੈਂਡ ਓਵਰ ਕਰਨ ਜਾ ਰਹੇ ਹਾਂ ਇੱਕ ਟਰੋਫੀ ਬਾਕੀ ਜੋ ਇਨਾਮ ਵੰਡ ਹੈ ਜੋ ਜਿੰਨੀਆਂ ਸ਼ਖਸੀਅਤਾਂ ਇਨਾਮ ਹਾਸਲ ਕਰਨ ਤੋਂ ਸੋ ਮੈਂ ਇੱਕ ਬੇਨਤੀ ਕਰਾਂਗਾ ਹਰਜੀਤ ਸਿੰਘ ਹਰਜੀਤ ਸਿੰਘ ਦਾ ਸਨਮਾਨ ਕਿਰਪਾ ਕਰਕੇ ਲੈ ਕੇ ਹਰਪ੍ਰੀਤ ਸਿੰਘ ਗਿੱਲ ਦਾ ਲੋਈ ਦੁਸ਼ਾਲਾ ਮੈਂ ਚੱਲੀ ਜਾਣ ਦਿਓ ਜੀ ਮਾਨਯੋਗ ਐਮਐਲਏ ਸਾਹਿਬ ਅਸੀਂ ਮਾਨਯੋਗ ਐਮਐਲਏ ਸਾਹਿਬ ਅਸੀਂ ਇੱਕ ਅਕੈਡਮਿਕ ਵਿਦਿਆਰਥੀ ਦਾ ਜੋ ਸਨਮਾਨ ਕਰਾਉਣਾ ਚਾਹੁੰਦੇ ਹਾਂ ਅਕੈਡਮਿਕ ਵਿਦਿਆਰਥੀ ਦਾ ਪਲੀਜ਼ ਸਨਮਾਨ ਉਹਨਾਂ ਦੇ ਪੇਰੈਂਟਸ ਦਾ ਇੰਜੀਨੀਅਰ ਹਰਪ੍ਰੀਤ ਸਿੰਘ ਗਿੱਲ ਉਸ ਬੱਚੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚੋਂ ਸਰ ਟੋਪਰ ਕੀਤਾ ਔਰ ਇੱਧਰੋਂ ਵੀ ਉਹਨੇ ਹਾਈਡਲ ਪਾਵਰ ਪੋਸਟ ਗ੍ਰੈਜੂਏਟ ਡਿਪਲੋਮਾ ਨੰਗਲ ਤੋਂ ਸਰ ਉਹਨੇ ਕਰਕੇ ਅੱਜ ਇੰਜੀਨੀਅਰ ਹੈ ਬਹੁਤ ਤਕੜੀ ਕੰਪਨੀ ਦੇ ਵਿੱਚ ਇਸ ਪਿੰਡ ਦਾ ਬੱਚਾ ਔਰ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਜੋ ਬੱਚੇ ਵੀ ਉਹਦਾ ਉਹਨਾਂ ਦਾ ਦੁਸ਼ਾਲਾ ਅਤੇ ਲੋਈ ਦੁਸ਼ਾਲਾ ਅਤੇ ਲੋਈ ਕਲੱਬ ਦੇ ਪ੍ਰਧਾਨ ਹਰਜੀਤ ਸਿੰਘ ਜੀ ਮਾਣਾ ਇਹ ਟਰੋਫੀ ਪ੍ਰੋਵਾਈਡ ਕਰਨਗੇ ਕਲੱਬ ਵੱਲੋਂ ਉਤਾਰੋ ਸੋ ਧਰਮਲ ਸਿੰਘ ਜੀ ਬਰਾੜ ਪੱਤੋ ਵਾਲੇ ਸਮੁੱਚੀ ਗ੍ਰਾਮ ਪੰਚਾਇਤ ਉਹਨਾਂ ਦੇ ਨਾਲ ਟਰੋਫੀ ਔਰ ਇੱਕ ਲੋਈ ਐਮਐਲਏ ਸਾਹਿਬ ਨੂੰ ਪੇਸ਼ ਕੀਤੀ ਜਾਵੇ ਇੱਕ ਲੋਈ ਇੱਕ ਦੁਸ਼ਾਲਾ ਸਾਡੇ ਕਲੱਬ ਦੇ ਪ੍ਰਧਾਨ ਜੀ ਸਿਰੋਪ ਔਰ ਚਿੱਟੀ ਲੋਈ ਇਸ ਗੱਲ ਦੀ ਨਿਸ਼ਾਨਦੇਹੀ ਕਰਦੀ ਹੈ ਕਿ ਇਸ ਵਿਅਕਤੀ ਨੇ ਆਪਣੀ ਜ਼ਿੰਦਗੀ 'ਤੇ ਦਾਗ ਨਹੀਂ ਲੱਗਣ ਦਿੱਤਾ ਚੰਗੇ ਕੰਮ ਕੀਤੇ ਹੈ ਐਮਐਲਏ ਸਾਹਿਬ ਨੂੰ ਚਿੱਟੀ ਲੋਈ ਪੇਸ਼ ਕੀਤੀ ਜਾਵੇ ਤਾਂ ਜੋ ਬਿੰਦਰ ਸਿੰਘ ਜੀ ਸਰਦਾਰ ਬਿੰਦਰ ਸਿੰਘ ਜੀ ਦੇ ਪੁੱਤਰ ਨੇ ਇਸ ਪਿੰਡ ਦਾ ਨਾਮ ਉੱਚਾ ਕੀਤਾ ਹੈ ਔਰ ਸਨਮਾਨ ਪੱਤਰ ਮੈਂ ਤੁਹਾਡੀ ਹਾਜ਼ਰੀ 'ਚ ਪੜ੍ਹ ਕੇ ਸੁਣਾਉਣਾ ਚਾਹਾਂਗਾ ਸੂਰਜ ਕਿਰਨਾਂ ਆਉਂਦੀਆਂ ਜਦ ਸਵੇਰੇ ਨੂੰ ਡਾਢੀ ਕੰਬਣੀ ਛਿੜਦੀ ਕੁੱਪ ਹਨੇਰੇ ਨੂੰ ਲਗਨ ਹੌਸਲਾ ਹਿੰਮਤ ਜਿੰਨਾ ਕੋਲ ਹੋਵੇ ਸਰ ਕਰਦੇ ਉਹੀ ਪੰਥ ਨਮੇਰੇ ਨੂੰ ਇੰਜੀਨੀਅਰ ਹਰਪ੍ਰੀਤ ਸਿੰਘ ਗਿੱਲ ਸਪੁੱਤਰ ਸਰਦਾਰ ਬਿੰਦਰ ਸਿੰਘ ਗਿੱਲ ਜ਼ਿਲ੍ਹਾ ਫਿਰੋਜ਼ਪੁਰ ਦਾ ਸਨਮਾਨ ਕਰਦਿਆਂ ਅਸੀਂ 19ਵੇਂ ਫੁੱਟਬਾਲ ਵਾਲੀਬਾਲ ਕਬੱਡੀ ਟੂਰਨਾਮੈਂਟ 'ਤੇ ਸ਼ਹੀਦ ਭਗਤ ਸਿੰਘ ਯੂਥ ਕਲੱਬ ਪਿੰਡ ਗਿੱਲ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਅੱਜ ਮਿਤੀ 30 ਨਵੰਬਰ 2014 ਦਿਨ ਐਤਵਾਰ ਨੂੰ ਫਖਰ ਅਤੇ ਮਾਣ ਮਹਿਸੂਸ ਕਰਦੇ ਹਾਂ ਹਰਪ੍ਰੀਤ ਸਿੰਘ ਵੱਲੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਬੀ ਟੈਕ ਦੀ ਡਿਗਰੀ ਹਾਸਲ ਕਰਨ ਤੋਂ ਬਾਅਦ ਨੰਗਲ ਤੋਂ ਹਾਈਡਰੋ ਪਾਵਰ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਇੰਜੀਨੀਅਰਿੰਗ ਵਿੱਚੋਂ ਪ੍ਰਥਮ ਸਥਾਨ ਹਾਸਲ ਕਰਨ ਅਤੇ ਇਸ ਨੌਜਵਾਨ ਦੀਆਂ ਮਾਣਮੱਤੀਆਂ ਪ੍ਰਾਪਤੀਆਂ ਅਤੇ ਪਿੰਡ ਗਿੱਲ ਮਾਣ ਅਤੇ ਫਖਰ ਮਹਿਸੂਸ ਕਰਦਾ ਹੈ ਅਕਾਦਮਿਕ ਖੇਤਰ ਵਿੱਚ ਮੱਲਾਂ ਮਾਰਨ ਅਤੇ ਪਿੰਡ ਗਿੱਲ ਅਤੇ ਆਪਣੇ ਮਾਪਿਆਂ ਦਾ ਨਾਂ ਰੌਸ਼ਨ ਕਰਨ 'ਤੇ ਆਪ ਨੂੰ ਸਾਡਾ ਸਲਾਮ ਇਨਸ਼ਾਅੱਲਾ ਅੱਗੋਂ ਵੀ ਆਪ ਦੇ ਹੌਸਲੇ ਬੁਲੰਦ ਰਹਿਣ ਆਪ ਆਪਣੇ ਕੰਮ ਪ੍ਰਤੀ ਜ਼ਿੰਮੇਵਾਰ ਅਗਲੇਰੀ ਜ਼ਿੰਦਗੀ ਵਿੱਚ ਬੁਲੰਦੀਆਂ ਨੂੰ ਛੂਹੋ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਆਪ ਆਉਣ ਵਾਲੀਆਂ ਵਿਦਿਆਰਥੀ ਪੀੜ੍ਹੀਆਂ ਲਈ ਚਾਨਣ ਮੁਨਾਰਾ ਸਾਬਤ ਹੋਵੋਗੇ ਅਤੇ ਹੋਰ ਵਿਦਿਆਰਥੀਆਂ ਲਈ ਇੱਕ ਵਧੀਆ ਇਨਸਾਨ ਬਣਨ ਦਾ ਜਜ਼ਬਾ ਭਰੋਗੇ ਸ਼ੁਭ ਸ਼ਾਮਾਂ ਸਹਿਤ
ਲਾ ਮੇਰੇ ਵੀਰੋ ਸਨਮਾਨ ਚਿੰਨ ਸਰਦਾਰ ਪਿੰਦਰ ਸਿੰਘ ਜੀ ਦੇ ਪੁੱਤਰ ਨੇ ਪਿੰਡ ਦਾ ਨਾਂ ਚਮਕਾਇਆ ਔਰ ਪੂਰੀ ਦੁਨੀਆਂ ਦੇ ਵਿੱਚ ਅਖਬਾਰਾਂ ਚ ਇਸ ਬੱਚੇ ਦਾ ਨਾਂ ਗਿਆ ਇਸ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਐਮ ਐਲ ਏ ਸਾਹਿਬ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਤੁਹਾਡੇ ਇਲਾਕੇ ਦੇ ਬੱਚੇ ਨੇ ਬਹੁਤ ਨਾਂ ਉੱਚਾ ਕੀਤਾ ਲਾ ਇਸ ਸਮੇਂ ਕਹਿੰਦੇ ਵੀ ਸੋਨੀ ਵਕੀਲਾਂ ਵਾਲੇ ਦੀ ਧਰਤੀ ਦਾ ਬੋਪਾ ਰਾਏ ਪਰਿਵਾਰ ਦਾ ਮੇਰੇ ਵੀਰੋ ਆਹ ਖਿਡਾਰੀ ਇਸ ਸਮੇਂ ਚੋਟੀ ਦਾ ਜੱਫਾ ਲਾਉਂਦਾ ਹੋਇਆ ਔਰ ਨੰਬਰ ਵਕੀਲਾਂ ਵਾਲੇ ਦੀ ਟੀਮ ਦੇ ਹਿੱਸੇ ਜੁੜਦਾ ਹੋਇਆ ਸਾਧੂ ਹਰਦਾਸੇ ਨੇ 20 ਸਾਲਾਂ ਜਿੱਥੇ ਸਾਡੀ ਆਵਾਜ਼ ਸੁਣਦਾ ਹੋਵੇ ਕਮਰੇ ਦੀ ਚਾਬੀ ਵੇਟਰਾਂ ਨੂੰ ਫੜਾ ਦੇ 20 ਸਾਲਾਂ ਹੈਲੋ ਆ ਵੀਰੇ ਕਮੈਂਟਰੀ ਵੀਰੇ ਕਰੇ ਪੂਰੀ 10 ਦੀ ਕਮੈਂਟਰੀ ਕਰਦੇ ਮੈਚ ਬਹੁਤ ਤਗੜਾ ਉਹ ਭਰਾਵਾ ਮੌਕਾ ਤਾਂ ਜਿਵੇਂ ਜਿਵੇਂ ਮਿਲਣਾ ਉਵੇਂ ਹੀ ਆ ਕਿਉਂਕਿ ਕਾਰਵਾਈਆਂ ਬਹੁਤ ਹੈ ਲਓ ਹੁਣ ਦੇਖਾਂਗੇ ਵੀ ਸਾਧੂ ਹਰਦਾਸੇ ਦੇ ਪੁੱਤ ਦੀ ਪੈਂਦੀ ਹੋਈ ਕਬੱਡੀ ਸੁੱਖ ਮੇਰੇ ਵੀਰੋ ਤੇ ਦੂਸਰੇ ਪਾਸੇ ਬਾਹ ਗੱਭਰੂ ਆ ਕਮਾਲ ਕਰ ਦਿੱਤੀ ਹੈ ਇਸ ਸਮੇਂ ਤੱਲੇ ਕਿਆਂ ਵਾਲਾ ਬਾਬੂ ਚੋਟੀ ਦਾ ਜੱਫਾ ਲਾਉਂਦਾ ਹੋਇਆ ਤੂਤ ਪਿੰਡ ਹੈ ਇਸ ਕਬੱਡੀ ਦੇ ਖਿਡਾਰੀ ਦਾ ਕਹਿੰਦੇ ਤੂਤਾਂ ਵਾਲੇ ਗੁਰਜੀਤ ਤੋਂ ਗੁਰਸਿੱਖੇ ਕਬੱਡੀ ਦੇ ਰਵਿੰਦਰ ਰੂਬੀ ਤੋਂ ਕਬੱਡੀ ਦੇ ਗੁਰਸਿੱਖੇ ਹੈ ਤੂਤਾਂ ਦੀ ਧਰਤੀ ਦਾ ਸੱਤੂ ਕਬੱਡੀ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ ਸੁੱਖਾ ਸੁੱਖਾ ਵਕੀਲਾਂ ਵਾਲੇ ਦਾ ਜੀਤ ਫਿੰਡਿਆਂ ਵਾਲਾ ਹੁਣ ਸਮਾਂ ਦੱਸੇਗਾ ਵੀ ਨੰਬਰ ਧਾਵੀ ਦਾ ਕਹਿੰਦੇ ਸੁਖਚੈਨ ਪੁੱਟੋ ਪੜਾਣੇ ਵਾਲੇ ਨੂੰ ਆਪਣਾ ਗੁਰੂ ਮੰਨਦਾ ਆ ਕਬੱਡੀ ਦਾ ਖਿਡਾਰੀ ਪੜਾਣੇ ਵਾਲੇ ਕਾਂਤੇ ਨੂੰ ਆਪਣਾ ਗੁਰੂ ਮੰਨਦਾ ਜਗਮੀਤ ਪੜਾਣੇ ਦਾ ਕਬੱਡੀ ਦੇ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਰੇਡ ਚਾਰ ਜਾਫੀ ਬੱਬੂ ਨਾਲ ਮੇਰੇ ਵੀਰੋ ਚਰਨਾ ਤੇ ਨਾਲ ਨਿੰਦਰਾ ਪਰ ਹੱਥ ਮੇਰੇ ਵੀਰੋ ਬੱਬੂ ਨੂੰ ਲੱਗਾ ਹੈ ਤੇ ਨੰਬਰ ਜਿਹੜਾ ਜਗਮੀਤ ਪੜਾਣੇ ਦਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ ਚੱਲ ਵੀ ਗਗਨ ਮੁੰਡਿਆ ਹੋਇਆ ਸਰੀਰ ਸੰਭਾਲੀ ਹੋਈ ਸਿਹਤ ਮੇਰੇ ਵੀਰੋ ਐਨ ਕਹਿੰਦੇ ਮੁਦਕਰਾ ਮਰ ਕੇ ਪੱਟ ਹੈ ਅੱਜ ਪਤਾ ਲੱਗ ਜਾਣਾ ਵੀ ਕਿਹਨੇ ਕਿੰਨੀ ਕਿੰਨੀ ਖੁਰਾਕ ਖਾਧੀ ਹੈ ਬਿਨਾਂ ਦਇਆ ਤੋਂ ਕਦੇ ਨਹੀਂ ਧਰਮ ਚੱਲਦਾ ਜ਼ੁਲਮ ਰੁਕੇ ਨਾ ਬਿਨਾਂ ਕੁਰਬਾਨੀਆਂ ਦੇ ਦੇਸ਼ ਕੌਮ ਤੋਂ ਹੋਏ ਕੁਰਬਾਨ ਜਿਹੜੇ ਸੜਕੇ ਜਾਵਾਂ ਮੈਂ ਉਹਨਾਂ ਜਵਾਨੀਆਂ ਦੇ ਮੰਦਰ ਕਰੇ ਸਾਜਦਾ ਭਗਤ ਸਿੰਘ ਨੂੰ ਬਦਲੇ ਭਾਗ ਜੇ ਸਿੰਦੋਸਤਾਨੀਆਂ ਦੇ ਮੰਦਰ ਕਰੇ ਸਾਜਦਾ ਭਗਤ ਸਿੰਘ ਨੂੰ ਬਦਲੇ ਭਾਗ ਜੇ ਸਿੰਦੋਸਤਾਨੀਆਂ ਨੇ ਜਿੱਥੇ ਕਹਿੰਦੇ ਵੀ ਭਗਤ ਸਿੰਘ ਦੇ ਨਾਂ ਦੇ ਉੱਤੇ ਕਲੱਬ ਬਣਿਆ ਹੋਇਆ ਔਰ ਖੇਡਾਂ ਕਰਵਾਈਆਂ ਜਾ ਰਹੀਆਂ ਤੇ ਕਬੱਡੀ ਮੇਰੇ ਵੀ ਉਹ ਪੜਾਣੇ ਦੇ ਜਗਮੀਤ ਦੀ ਪੈਂਦੀ ਹੈ ਫਿਰੋਜ਼ਪੁਰੀਆ ਗੱਭਰੂ ਇਸ ਸਮੇਂ ਕਬੱਡੀ ਪਾਉਣ ਦੇ ਲਈ ਚੱਲਿਆ ਹੈ ਜਦ ਗੱਭਰੂ ਕਬੱਡੀ ਪਾਉਂਦਾ ਹੈ ਤਾਂ ਮੇਰੇ ਵੀਰੋ ਗੁਰਜੀਤ ਦਾ ਮੁਹਾਂਦਰਾ ਪੈਂਦਾ ਤੂਤਾਂ ਵਾਲੇ ਦਾ ਲਾ ਇਹ ਵੀ ਚਰਨਾ ਹੈ ਇੱਕ ਤੱਲੇਕਿਆਂ ਦਾ ਦੂਜਾ ਚਰਨਾ ਹੈ ਇੱਕ ਮੇਰੇ ਵੀਰੋ ਇਹ ਚਰਨਾ ਹੈ ਸੁਖਮੰਦਰ ਜਾਲ ਦੀ ਸਪਾਂਸਰ ਕੀਤੀ ਹੋਈ ਟੀਮ ਹੈ ਤੱਲੇਕੇ ਜਿੱਥੇ ਕਹਿੰਦੇ ਵੱਡੇ ਮਾਰ ਇਹਨਾਂ ਕਬੱਡੀ ਦੇ ਖਿਡਾਰੀਆਂ ਨੂੰ ਮਿਲਦੇ ਹੈ ਤੂਤਾਂ ਦੀ ਧਰਤੀ ਦਾ ਸੱਤੂ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਕਿ ਨਿੱਕਾ ਸ਼ਿੰਦੂ ਕਬੱਡੀ ਖੇਡਦੇ ਰੱਖਦੇ ਕਬੱਡੀ ਦੇ ਨਾਲ ਪ੍ਰੀਤ ਮੰਦਰਾ ਤੂਤ ਪਿੰਡ ਦੇ ਬਾਬੇ ਹਿੰਮਤ ਸਿੰਘ ਦਾ ਹੱਥ ਹੈ ਜਿੱਥੇ ਜੰਮਿਆ ਸਟਾਰ ਗੁਰਜੀਤ ਮੰਦਰਾ ਤੂਤ ਪਿੰਡ ਦੇ ਬਾਬੇ ਹਿੰਮਤ ਸਿੰਘ ਦਾ ਹੱਥ ਹੈ ਜਿੱਥੇ ਜੰਮਿਆ ਸਟਾਰ ਗੁਰਜੀਤ ਤੂਤਾਂ ਦੀ ਧਰਤੀ ਦਾ ਸੱਤੂ ਨੰਬਰ ਜੋੜ ਗਿਆ ਮੇਰੇ ਵੀਰੋ ਇਸ ਸਮੇਂ ਤੱਲੇਕਿਆਂ ਦੀ ਟੀਮ ਦੇ ਲਈ ਸਾਧੂ ਸਿੰਘ ਕਹਿੰਦੇ ਵੀ ਮਾਣ ਕਰਦਾ ਆਪਣੇ ਪੁੱਤ ਦੇ ਉੱਤੇ ਲੱਲਿਆਂ ਵਾਲਾ ਬਲਦੇਵ ਮਾਣ ਕਰਦਾ ਇਸ ਕਬੱਡੀ ਦੇ ਖਿਡਾਰੀ ਤੇ ਲਾਲਾ ਤਲਵੰਡੀ ਭਾਈ ਦਾ ਮਾਣ ਕਰਦਾ ਇਸ ਕਬੱਡੀ ਖਿਡਾਰੀ ਤੇ ਦੂਸਰੇ ਪਾਸੇ ਤੱਲੇਕਿਆਂ ਦਾ ਚਰਨਾ ਇਹ ਵੀ ਕੈਨੇਡਾ ਖੇਡਿਆ ਔਰ ਸੁੱਖ ਵੀ ਕੈਨੇਡਾ ਖੇਡਿਆ ਦੋਨੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਆਹ ਦੇਖ ਰਹੇ ਵੀ ਮੁਕਾਬਲਾ ਬਹੁਤ ਵਧੀਆ ਅਗਲੀਆਂ ਦੋਨੇ ਟੀਮਾਂ ਭਲੂਰ ਤੇ ਚੰਦੜ ਦੋਨੇ ਟੀਮਾਂ ਜਿਹੜੀਆਂ ਤਿਆਰੀ ਕਰਕੇ ਗਰਾਊਂਡਾਂ ਦੇ ਵੱਲ ਆ ਜਾਣ ਹੈਲੋ ਬਾਈ ਜੀ ਆ ਜਿਹੜੀਆਂ ਟੀਮਾਂ ਜੇਤੂ ਆ ਉੱਧਰ ਜਿੱਥੇ ਸਾਡੀ ਫਲੈਗ ਸੀ ਲੱਗੀ ਆ ਉੱਥੇ ਪਹੁੰਚ ਉਹਨਾਂ ਦਾ ਨਾਮ ਦਿੱਤਾ ਜਾਊਗਾ 65 ਕਿਲੋ ਤੇ ਵਾਲੀਬਾਲ ਤੇ ਫੁੱਟਬਾਲ ਜੋ ਬਾਕਸ ਬਣਿਆ ਉਹਦੇ ਵਿੱਚ ਪਹੁੰਚ ਜਾਣ ਉੱਧਰ ਵਾਰੀ ਵਾਰੀ ਨਾਲ ਤੁਰੀਆਂ ਆਉਣ ਤੇ ਉਹਨਾਂ ਨਾਮ ਦਿੱਤਾ ਜਾਊਗਾ ਤੇ ਜਿਨ੍ਹਾਂ ਦੀਆਂ ਵੀ ਸ਼ੀਲਡਾਂ ਰਹਿ ਗਿਆ ਉਹ ਵੀ ਆਪਦੀਆਂ ਸ਼ੀਲਡਾਂ ਲੈ ਲੈਣ ਉੱਤੇ ਆ ਕੇ ਵਾਰੀ ਵਾਰੀ ਜਿਵੇਂ ਜਿਵੇਂ ਅਸੀਂ ਨਾਮ ਬੋਲਾਂਗੇ ਜੀ ਚਲੋ ਜੀ ਲਓ ਅਗਲੀ ਕਬੱਡੀ ਪੜਾਣੇ ਦੀ ਧਰਤੀ ਦਾ ਜਗਮੀਤ ਪਾਉਂਦਾ ਹੋਇਆ ਔਰ 19-20 ਤੇ 21 ਤਰੀਕ ਦੇ ਸੱਦੇ ਨੇ ਢੁੱਡੀ ਦੀ ਧਰਤੀ ਤੇ ਕੁਲਵੰਤ ਸਿੰਘ ਜੀ ਸੰਘਾ ਜਿਹੜੇ ਕਹਿੰਦੇ ਸੱਦੇ ਪੱਤਰ ਦਿੰਦੇ ਨੇ ਲਾ ਲੱਗ ਗਿਆ ਜੱਫਾ ਬਣਾਦਾ ਬੀਕਾਨੇਰ ਵਾਲਾ ਬੋਤਾ ਨੰਬਰ ਮੇਰੇ ਵੀਰੋ ਜਾਪੀ ਦਾ ਨੰਬਰ ਧੱਲੇਕਿਆਂ ਦੀ ਟੀਮ ਦਾ ਦੁਨੀਆਂ ਦੇ ਮਹਾਨ ਖਿਡਾਰੀ ਪਹੁੰਚੇ ਹੋਏ ਹੈ ਚੱਲ ਵੀ ਸੱਤੂ ਪਾ ਨੌਜਵਾਨਾਂ ਅਗਲੀ ਕਬੱਡੀ ਆ ਗੱਭਰੂ ਦੀ ਉਮਰ ਕਹਿੰਦੇ ਭਾਵੇਂ ਥੋੜੀ ਹੈ ਪਰ ਮੇਰੇ ਵੀਰੋ ਭੋਲੇ ਦੇ ਨਾਲ ਰਲ ਕੇ ਨਿੱਕੇ ਦੇ ਨਾਲ ਰਲ ਕੇ ਸ਼ਿੰਦੂ ਦੇ ਨਾਲ ਰਲ ਕੇ ਇਸ ਕਬੱਡੀ ਦੇ ਖਿਡਾਰੀ ਨੇ ਵੱਡੇ ਦਾਅ ਪੇਜ ਸਿੱਖੇ ਹੈ ਅੱਜ ਗਿੱਲਾਂ ਦੀ ਧਰਤੀ ਦੂਧੀਆਂ ਰੌਸ਼ਨੀ ਲਾਈਟਾਂ ਦੀ ਕਬੱਡੀ 365.com ਦੇ ਜ਼ਰੀਏ ਦੁਨੀਆਂ ਦੇਖ ਰਹੀ ਹੈ ਗਰਾਊਂਡ ਦੇ ਦੁਆਲੇ ਦੁਨੀਆਂ ਦੇਖ ਰਹੀ ਹੈ ਲਾ ਮੇਰੇ ਵੀਰੇ ਅਮਰੂ ਜਨੇਤਪੁਰੀਆ ਤੇ ਸੁੱਖਾ ਵਕੀਲਾਂ ਵਾਲੇ ਦਾ ਦੋਨੇ ਟੈਕਨੀਕਲ ਖਿਡਾਰੀ ਹੈ ਦੋਨਾਂ ਨੇ ਪੂਰੀ ਦੁਨੀਆ ਘੁੰਮੀ ਹੈ ਦੋਨਾਂ ਨੇ ਕਬੱਡੀ ਦੇ ਦਾਅ ਪੇਜ ਸਿੱਖੇ ਹੈ ਆਹ ਗੱਭਰੂ ਨੂੰ ਕਹਿੰਦੇ ਵੀ ਪਹਿਲਾ ਸੱਦਾ ਪੱਤਰ ਜਿਹੜਾ ਕੈਨੇਡਾ ਦੇ ਮੈਦਾਨਾਂ ਦੇ ਵਿੱਚ ਆਇਆ ਜਲੰਧਰ ਸਿੰਘ ਜੀ ਸਿੱਧੂ 5 ਗਰਾਈ ਮੇਜਰ ਸਿੰਘ ਜੀ ਬਰਾੜ ਭਲੂਰ ਵਾਲੇ ਔਰ ਕਰਮਪਾਲ ਸਿੰਘ ਜੀ ਸਿੱਧੂ ਲੰਡੇ ਤੇ ਨਾਲ ਮੇਰੇ ਵੀਰੋ ਸੁਖਰ ਟਾਲ ਰੋਹੀ ਨੇ
ਵੱਡੇ ਸੱਦੇ ਪੱਤਰ ਦਿੱਤੇ ਇਸ ਕਬੱਡੀ ਦੇ ਖਿਡਾਰੀ ਨੂੰ। ਬਾਬਾ ਫਰੀਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਦੇ ਵੱਲੋਂ ਖੇਡਣ ਵਾਲਾ ਰਟਾਲਾ ਦੀ ਧਰਤੀ ਦਾ ਸੁੱਖਾ ਕਹਿੰਦੇ ਵੀ ਇਸ ਖਿਡਾਰੀ ਨੂੰ ਵੱਡਾ ਪਿਆਰ ਕਰਦਾ ਸੁੱਖ ਅਰਦਾਸੇ ਦੀ ਧਰਤੀ ਦਾ। ਮੈਚ ਦੀ ਸਮਾਪਤੀ ਹੋ ਗਈ ਹੈ, ਦੱਸੋ ਜੀ ਕਿਹੜੀ ਟੀਮ ਜੇਤੂ ਰਹੀ ਹੈ? ਹਾਂਜੀ ਵਕੀਲਾਂ ਵਾਲਾ ਚੱਲਦੇ ਹੋਏ ਮੁਕਾਬਲੇ ਦੀ ਜੇਤੂ ਟੀਮ ਹੈ। ਪ੍ਰਬੰਧਕ ਵੀਰ ਨੋਟ ਕਰਨ, ਠੀਕ ਹੈ ਜੀ। ਵਕੀਲਾਂ ਵਾਲਾ ਅਗਲੀ ਗੱਲ ਬੈਕ ਤੋਂ ਸਾਥੀ ਕਮੈਂਟੇਟਰ ਰਾਜਮੇਰ ਸਿੰਘ ਵਾਲਾ। ਲੈਕਚਰ ਸਟੈਂਡ ਦੀ ਚਾਬੀ ਕੋਈ ਜਿਹੜਾ ਸੱਜਣ ਇੱਥੋਂ ਲੈ ਕੇ ਗਿਆ, ਮਿਹਰਬਾਨੀ ਕਰਕੇ ਸਟੇਜ ਤੇ ਪਹੁੰਚਾ ਦੇ ਲੈਕਚਰ ਸਟੈਂਡ ਦੀ ਚਾਬੀ। ਹੈਲੋ ਗੱਬਰ ਸਾਊਂਡ ਆਵਾਜ਼ ਖੋਲ ਮੇਰੇ ਵੀਰ ਗਰਾਊਂਡ ਵਾਲੇ ਬਕਸਿਆਂ ਦੀ ਗੱਬਰ ਸਾਊਂਡ। ਆ ਜਿਹੜਾ ਮੈਚ ਹੁਣ ਖੇਡਿਆ ਜਾਵੇਗਾ ਖੇਡ ਮੈਦਾਨ ਦੇ ਵਿੱਚ, ਇੱਕ ਪਾਸੇ ਭਲੂਰ ਤੇ ਦੂਸਰੇ ਪਾਸੇ ਚੰਦੜ, ਦੋਨੇ ਟੀਮਾਂ ਦੇ ਦਰਮਿਆਨ ਬਹੁਤ ਤਕੜਾ ਮੈਚ ਖੇਡਿਆ ਜਾਵੇਗਾ ਖੇਡ ਮੈਦਾਨ ਦੇ ਵਿੱਚ। ਦੋਨੇ ਟੀਮਾਂ ਗਰਾਊਂਡਾਂ ਵੱਲ ਪ੍ਰਵੇਸ਼ ਕਰਨ, ਲੰਘੇਆਣਾ ਦੇ ਭਗਤਾਂ ਭਾਈ ਇਹ ਵੀ ਟੀਮਾਂ ਤਿਆਰੀ ਖਿੱਚ ਲੈਣ ਮੇਰੇ ਵੀਰ, ਇੱਥੇ ਰਹਿਣ ਦੀ ਗੱਬਰ ਸਾਊਂਡ ਬਹੁਤ ਬਹੁਤ ਧੰਨਵਾਦ ਹੈ ਮੇਰੇ ਵੀਰ, ਬਹੁਤ ਬਹੁਤ ਧੰਨਵਾਦ ਹੈ। ਆਹ ਵੀ ਦੋਨੇ ਟੀਮਾਂ ਚੰਦੜ ਤੇ ਭਲੂਰ, ਆਹ ਜਿਹੜਾ ਮੈਚ ਦੇਖ ਕੇ ਦਰਸ਼ਕਾਂ ਨੂੰ ਆਊਗਾ ਵੱਖਰਾ ਜਿਹਾ ਸਰੂਰ, ਕਿਉਂਕਿ ਦੋਨੇ ਟੀਮਾਂ ਅੱਜ ਕੋਟੀ ਦੀਆਂ, ਇੱਕ ਪਾਸੇ ਭਲੂਰ ਦੂਸਰੇ ਪਾਸੇ ਚੰਦੜ, ਟੀਮਾਂ ਦੋਨੇ ਚੰਗੀਆਂ, ਆਸੇ ਪਾਸੇ ਦਰਸ਼ਕਾਂ 'ਚ ਗੱਲਾਂ ਹੁੰਦੀਆਂ ਵੀ ਟੀਮਾਂ ਦੋਨੇ ਚੰਗੀਆਂ। ਮੈਚ ਇਹ ਬਹੁਤ ਤਕੜਾ ਲੱਗਣਾ ਖੇਡ ਮੈਦਾਨ ਦੇ ਵਿੱਚ। ਗਵਾਂਢੀ ਨਗਰ ਨੇ ਬਿਲਕੁਲ ਮੇਰੇ ਵੀਰੋ ਇਸ ਸਮੇਂ ਮਾਣ ਕਰਦੇ ਨੇ ਵੀ ਅੱਜ ਭਲੂਰ ਵਾਲੇ ਕਹਿੰਦੇ ਨੇ ਇੱਥੋਂ ਦਾ ਕਬੱਡੀ ਕੱਪ ਅਸੀਂ ਜਿੱਤਣਾ ਹੈ, ਚੰਦੜਾਂ ਵਾਲੇ ਵੀ ਕਹਿੰਦੇ ਅਸੀਂ ਜਿੱਤਣਾ। ਦੇਖਦੇ ਹਾਂ ਵੀ ਜਿੱਤ ਨਸੀਬਾਂ ਦੇ ਵਿੱਚ ਕਿਹਦੇ ਲਿਖੀ ਹੈ ਖੇਡ ਮੈਦਾਨ ਦੇ ਵਿੱਚ। ਅੱਜ ਦੇਖਦੇ ਹਾਂ ਵੀ ਉੱਧਰ ਵਕੀਲਾਂ ਵਾਲੇ ਦੀ ਟੀਮ ਵੀ ਪੂਰੀ ਮੇਰੇ ਵੀ ਉਹ ਟਾਪ ਦੀ ਟੀਮ ਬਣ ਕੇ ਪੁੱਜੀ ਖੇਡ ਮੈਦਾਨ ਦੇ ਵੱਲ। ਦੇਖਦੇ ਖੇਡ ਮੈਦਾਨ ਦੇ ਵਿੱਚ ਜਿਹੜਾ ਮੈਚ ਸਖਰਾਜ ਰੋਡਿਆਂ ਵਾਲਿਆਂ ਬਹੁਤ ਸੋਹਣਾ ਖੇਡਿਆ ਜਾਵੇਗਾ। ਲਓ ਦੋਨੇ ਟੀਮਾਂ ਬਿਲਕੁਲ ਤਿਆਰ ਪੁਰ ਤਿਆਰ ਨੇ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ, ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ। ਖੇਡੂ ਸਭੇ ਵਾਂਗੂ ਪਾ ਦਿਓ ਕਬੱਡੀਆਂ ਕਿ ਜਿੱਤ ਨਹੀਂ ਦੇਣਾ ਕੋਈ ਹੋਰ ਮਿੱਤਰੋ। ਆਓ ਸਾਹਮਣੇ ਪਿਆ ਕਬਕੀ ਨੇ ਚੁੰਮਣਾ ਲਾ ਕੇ ਡੌਲਿਆਂ ਪੱਟਾਂ ਦਾ ਕਹਿੰਦੇ ਜ਼ੋਰ ਮਿੱਤਰੋ। ਲਓ ਦੇਖਦੇ ਵੀ ਵੱਖਰੋ ਵੱਖਰੀ ਦਾਅ ਪੇਜ ਲੱਗਣੇ ਆ, ਜ਼ੋਰ ਜਮਾਈ ਹੋਣੀ ਖੇਡ ਮੈਦਾਨ ਦੇ ਵਿੱਚ। ਅੰਪਾਇਰਾਂ ਨੂੰ ਬੇਨਤੀ ਆ ਮੈਚ ਜਲਦੀ ਦੇ ਨਾਲ ਪਲੇ ਕਰ ਦਿਓ ਜੀ, ਮੈਚ ਜਲਦੀ ਦੇ ਨਾਲ ਪਲੇ ਕਰ ਦਿਓ ਖੇਡ ਮੈਦਾਨ ਦੇ ਵਿੱਚ, ਮੈਚ ਸ਼ੁਰੂ ਕਰ ਦਿਓ ਜੀ। ਲਓ ਚੰਦੜਾ ਦੀ ਟੀਮ ਜਿਹੜੀ ਇੱਧਰ ਗੇਟ ਵਾਲੀ ਸਾਈਡ ਸੜਕ ਵਾਲੇ ਪਾਸੇ ਚੰਦੜਾ ਦੀ ਟੀਮ ਹੈ, ਉੱਧਰਲੇ ਪਾਸੇ ਭਲੂਰ ਦੀ ਟੀਮ ਜਿਹੜੀ ਸ਼ਿਪ ਦੇ ਵਾਲੀ ਸਾਈਡ ਪੁੱਜ ਗਈ ਹੈ। ਫੇਰ ਸਾਈਡਾਂ ਚੇਂਜ ਹੋਣ ਜਾ ਰਹੀਆਂ ਮੇਰੇ ਹਿਸਾਬ ਨਾਲ। ਸਾਈਡਾਂ ਲਓ ਯਾਰ ਕਿਹੜਾ ਪਾਸਾ ਲੈਣਾ ਹੈ। ਲਓ ਜੀ ਚੰਦੜਾ ਦੀ ਟੀਮ ਸ਼ਿਪ ਦੇ ਵਾਲੇ ਪਾਸੇ ਚੰਦੜਾ ਵਾਲੀ ਸਾਈਡ ਹੀ ਹੋ ਗਈ ਹੈ, ਇੱਧਰ ਭਲੂਰ ਦੀ ਟੀਮ ਭਲੂਰ ਵਾਲੇ ਪਾਸੇ ਪੁੱਜ ਗਈ ਹੈ ਸੜਕ ਵਾਲੀ ਸਾਈਡ ਗੇਟ ਵਾਲੇ ਪਾਸੇ। ਆ ਜਿਹੜਾ ਮੈਚ ਬਹੁਤ ਤਕੜਾ ਖੇਡਿਆ ਜਾਵੇਗਾ ਖੇਡ ਮੈਦਾਨ ਦੇ ਵਿੱਚ। ਪਾਓ ਵੀ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ, ਪਹਿਲੀ ਕਬੱਡੀ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਕੌਣ ਪਾਵੇਗਾ। ਦੇਖਣ ਯੋਗ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਦੋਨਾਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਬਹੁਤ ਤਕੜਾ ਖੇਡਿਆ ਜਾਵੇਗਾ। ਪਾਓ ਵੀ ਮੇਰੇ ਵੀਰ ਪਹਿਲੀ ਕਬੱਡੀ ਕੌਣ ਪਾਵੇਗਾ, ਸਾਡੇ ਹਰਜੀਤ ਸਿੰਘ ਜੀ ਮਨ, ਜੰਟਾ ਦਿਓਲ ਜੀ, ਸੰਦੀਪ ਦਿਓਲ, ਸੁਖਦੇਵ ਮਾਸਟਰ ਜੀ, ਗੁਰਮੀਤ ਮਾਸਟਰ ਜੀ, ਇਹਨਾਂ ਵੀਰਾਂ ਦਾ ਵੀ ਧੰਨਵਾਦ ਹੈ, ਵੱਡੇ ਮਾਣ ਪਿਆਰ ਦਿੱਤੇ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹੈ। ਮਾਰੋ ਵਿਸਲ ਜੀ ਕਰੀਏ ਮੈਚ ਸ਼ੁਰੂ, ਖੇਡ ਮੈਦਾਨ ਦੇ ਵਿੱਚ ਮੈਚ ਬਹੁਤ ਤਕੜਾ ਖੇਡਿਆ ਜਾਵੇਗਾ। ਦੋਨੇ ਟੀਮਾਂ ਉੱਚ ਕੋਟੀ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ। ਮਾਰੋ ਵਿਸਲ ਮੇਰੇ ਵੀਰ ਕਬੱਡੀ ਪਵਾ ਦਿਓ, ਅੰਪਾਇਰ ਸਾਹਿਬਾਨਾਂ ਨੂੰ ਬੇਨਤੀ ਆ ਮੇਰੇ ਵੀਰ ਵਿਸਲ ਮਾਰ ਦਿਓ। ਗੁਰਜੀਤ ਲੰਗੇ ਆ ਨਾ ਫੁੱਲੇ ਵੱਲ ਗਿਆ, ਵਿਸਲ ਮਾਰ ਦਿਓ ਫਿੱਡਿਆਂ ਵਾਲੇ ਵੀਰ। ਭਲੂਰ ਦੀ ਟੀਮ ਇੱਧਰਲੇ ਪਾਸੇ ਆ ਜੀ, ਭਲੂਰ ਦੀ ਟੀਮ ਆ। ਪਹਿਲੀ ਕਬੱਡੀ ਜੋਧੇ ਚੰਦੜਾਂ ਵਾਲੇ ਵੱਲੋਂ ਪੈਣ ਜਾ ਰਹੀ ਖੇਡ ਮੈਦਾਨ ਦੇ ਵਿੱਚ। 65 ਕਿਲੋ ਦੀਆਂ ਦੋਨੇ ਟੀਮਾਂ ਫਲੈਕਸੀ ਬੋਰਡ ਕੋਲ ਪਹੁੰਚ ਜਾਣ, ਉਹਨਾਂ ਨੂੰ ਫਸਟ ਸੈਕਿੰਡ ਪ੍ਰਾਈਜ਼ ਦੇਣੀ ਹੈ। ਜੋਧਾ ਨਾਂ ਇਸ ਖਿਡਾਰੀ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪੈ ਚੁੱਕੀ ਹੈ ਕਿ ਬਾਪੂ ਕਹਿੰਦਾ ਪੁੱਤਾ ਖੇਡ ਹੁਣ ਸ਼ੇਰ ਬਣ ਕੇ ਦਿਖਾ ਦੇ, ਹੁਣ ਚੋਟੀ ਦਾ ਪਲੇਅਰ ਬਣ ਕੇ ਯਾਰ ਬੇਲੀ ਰਿਸ਼ਤੇਦਾਰ ਸਾਰੇ ਮਾਣ ਕਰਦੇ, ਗੁਣਾ ਬਿਨਾ ਨਹੀਂ ਉਹ ਕੋਈ ਕਿਸੇ ਨੂੰ ਜਾਣਦਾ, ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਨਾ ਉੱਚਾ ਕਰ ਦਿੰਦੇ ਸਾਰੇ ਖਾਨਦਾਨ ਦਾ। ਕੀਪਰ ਭਲੂਰ ਵਾਲਾ ਪਹਿਲਾ ਪੁਆਇੰਟ ਡੇਢ ਆਪਣੀ ਟੀਮ ਦੇ ਖਾਤੇ ਵੀ ਜੁੜ ਗਿਆ ਹੈ। ਆ ਖਿਡਾਰੀ ਦਾ ਨਾਂ ਕਾਲਾ, ਪਿੰਡ ਵੈਰੋ ਕੇ ਇਸ ਗੱਭਰੂ ਦਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਈ ਹੈ। ਲਓ ਵੈਰੋ ਕਹਿੰਦੀ ਧਰਤੀ ਦਾ ਕਾਲਾ ਨੌਜਵਾਨ ਸਾਹਮਣੇ ਕਬੱਡੀ ਪਾਉਣ ਦੇ ਲਈ ਵਧਿਆ। ਉਧਰਲੇ ਪਾਸੇ ਚਾਰ ਜਾਂ ਫਿਰ ਚੰਦੜਾਂ ਦੀ ਟੀਮ ਦੇ ਨੇ, ਲਓ ਦੇਖਦੇ ਨੌਜਵਾਨ ਨੂੰ ਕੌਣ ਡੱਕ ਪਾਵੇਗਾ, ਕੌਣ ਰੱਖ ਪਾਵੇਗਾ।
ਕਿ ਮੈਚ ਹੋਣਗੇ ਟਿਕਾਣੇ ਜੱਟ ਆਉਣਗੇ ਪਤਾ ਲੱਗ ਜੂ ਕਿੰਨਾ ਕਡੂੰਗਾ ਪਾਣੀ ਵੀ ਆ ਕੁੰਡੀਆਂ ਦੇ ਸਿੰਘ ਫਸ ਗਏ ਕੋਈ ਨਿਤਰੂ ਬੜੇ ਵੇ ਖਾਣੀ ਵੀ ਆ ਕੁੰਡੀਆਂ ਦੇ ਸਿੰਘ ਫਸ ਗਏ ਖੇਡ ਮੈਦਾਨ ਦੇ ਵਿੱਚ ਕੁੰਡੀਆਂ ਦੇ ਸਿੰਘ ਫਸੇ ਨੇ ਲੰਘੀਆਂ ਨੇ ਤੇ ਭਗਤ।